ਤੁਸੀਂ ਸਬਸਕ੍ਰਾਈਬ ਕਰੋ ਇਸ MH1 ਕੰਟੀਨੀ ਮੰਡੀਰ ਦੇ ਆਫੀਸ਼ੀਅਲ YouTube ਚੈਨਲ ਨੂੰ ਬੈਲ ਆਈਕਨ ਨੂੰ ਪ੍ਰੈਸ ਕਰਕੇ ਤੁਹਾਨੂੰ ਸਾਰੀਆਂ ਨੋਟੀਫਿਕੇਸ਼ਨਸ ਮਿਲ ਜਾ ਕਰਨਗੀਆਂ ਸੋ ਗੋ ਐਂਡ ਸਬਸਕ੍ਰਾਈਬ ਓ ਮੈਂਡੀ ਗੋਲੀ ਮਾਰ ਅੰਗਰੇਜ਼ੀ ਦੇ ਪੀਰੀਅਡ ਨੂੰ ਚੱਲ ਆ ਤੈਨੂੰ ਕੰਟੀਨੀ ਚਾਹ ਪਿਆਵਾਂ नमस्कार अदाब प्यार भरी सत श्री अकाल जी सारिआं नूं वड्डे भी टीवी सैट सामने बैठे ने उन्हां नूं बहुत सारा प्यार बहुत सारा सत्कार छोटे भी बैठे होणगे परिवार बैठे होणगे सारिआं नूं मेरे वल्लों फतेह ते अज मैं आया जी शहर पठानकोट बहुत सोहना कॉलेज श्रीमती रमा चोपड़ा SD KMV कॉलेज पठानकोट जोरदार ताड़ियां कुड़ियां थैंक यू सो मच तुसीं मैनूं सुणदे हो मैनूं इह भी चलो जिहड़ा साडा प्रोग्राम है यूथ भी देखदा वड्डे भी देखदे ने जिहड़े बाहर बैठे ने वह भी देखते हैं नाल दी नाल मैं ऐड ऑन कर दा कि साडे यूट्यूब के उत्ते 11 लाख सबसक्राइबर्स हो चुके ने ये सब तुसी हो तुहाडे करके ही तुरिया तुहाडे करके दाल रोटी चल रही सो हुण करदे आ पहले बच्चे नाल गलबात आओ जी किधर जाओ जी इत्थे इत्थे गाओ जी इत्थे गाओ जी तुसी गल करो तुहाडे कोल ही आ जांदे नहीं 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 कोल ही हो जी कोल ही हो की नाम जी थोड़ा शाइना इत्थे पढ़दे की हो केड़े क्लास चो BCA 3rd sem ओके ते परिवार च कौन कौन तुहाडे मम्मा पापा ब्रदर दादी मां डैड की करदे ने जी डैड दा बिजनेस है बहुत वधिया कादा वॉचेस दा घड़ियां दा हां जी मेरे को इको ही है अंकल जी बहुत वधिया परमात्मा थोड़ा बिजनेस तहां तक लेके जावे मेरे को इको ही है मैं जल्दी तुहाडे घरे भी आऊंगा तुहाडा आशीर्वाद लैण ते मैं अरदास करूंगा तुहाडा बिजनेस अगे तक जावे बच्ची भी तुहाडा नाम रोशन करे बस घड़ी मेरे को इको ही है पर अंकल तुम समझ रहे हो हाँ जी हाँ जी हाँ जी जो मैं आया मैं घड़ी एक ही है मेरे को चलो एनीवे की सुनाओगे की परफॉर्म करोगे की सुनाओगे पहले तो मैं ताड़ा वेलकम करना चाहवागी सो सब तो पहले तो मैं ताड़ा वेलकम करना चाहवागी टुडे द ग्रेट पर्सनैलिटी कम इन रमा चोपड़ा कॉलेज सो प्लीज वेलकम विद अ बिग राउंड ऑफ क्लोज मिस्टर रवनीत सिंह जे अंग्रेजी अड़ भी जाए ना पंजाबी भी करती रहा जी आया नू पंजाबी भी कह दें कोई चक्कर नहीं अंग्रेजी अड़ती तो नहीं पर पता नहीं क्यों तुहानू वेख के अड़ रही है चलो परमात्मा वधिया नंबर तुहानू दवावे इंग्लिश सर इंग्लिश है मेरे मेरे घर दे ना प्रोफेसर ने दोवे मैनू कईआं ने सवाल पूछा भी तुसी टीचिंग लाइन च क्यों नहीं गए मैं क्या भी जे कल नू मैं पेपर च खड़ गया जवाकां नू तां इंग्लिश दा पेपर ही नहीं आना सर साडे कॉलेज दी कुड़ियां नू वेख के तां तुसी पहले ही डर गए हो पर साडे कॉलेज दी कुड़ियां दे दिमाग भी बहुत तेज ने बहुत बहुत जी बहुत जे तुसी चेक करना चाहो एक बार माइक ते अपना नंबर बोल के देखो हुणे ही तुहानू सुना दूंगी तुसी 100 नंबर दे फोन मिलायो देखियो देखियो दिमाग सेट हुंदे इहनां दे इसे एंटरटेनमेंट लई इसे यूथ नू क्योंकि यूथ दे विच कॉन्फिडेंस होना बहुत जरूरी है जे तुसी मेरे नाल गलबात करते हो ऑन स्क्रीन गलबात करते हो तो तुहाडे विच कॉन्फिडेंस होना बहुत जरूरी है थैंक यू सो मच बहुत वधिया लग्या गलबात करके हेलो शर्मा गया मुंडा ऐन गलबात दियां ना मुंडे दियां अच्छा जदों मैं गेट तो एंटर करा मैं सोचा चलो प्यारा जिहा गेट है छोटा जिहा गेट है बच्चे साउ जे होंगे हजे हजे एक नू मैं तोड़िया दूजी मैनू आ कहिंदी हैलो तुहाडा शुभ नाम की है जी मेरा नाम है सानिया शर्मा सानिया शर्मा हाँ जी तुसी की पढ़ते हो जी इत्थे मैं BCA 5th सेम परिवार च कौन कौन तुहाडे मेरे पापा मेरी मम्मी मेरे दो छोटे भैन भरा ओके जी ते मैं तुहानू दसदा मेरे पापा गवर्नमेंट ऑफिसर ने वेरी नाइस चलो एक मुंडे लिए मैं बोली पानी है ठीक है वाह जी वाह सुनो बारी वरसी खटन गया सी वरसी खट खट के ले आंदा रू थोड़ी थोड़ी मैं बिगड़ी बहुत ना बिगड़िया तू बहुत ना बिगड़िया तू थोड़ी थोड़ी मैं बिगड़ी बहुत ना बिगड़िया तू वाह भी वाह थैंक यू सो मच गॉड ब्लेस यू सत श्री अकाल जी सत श्री अकाल जी ए मेरे लिए होना
वाह जी वाह, ए वेरी वार्म वेलकम टू यू, इट्स अ लवली टू हैव यू अमंग अस, थैंक यू सो मच, थैंक यू सो मच। इन्हां दे विच विच पंजाबी च लिखा सानू वैर कमाउणे नहीं आउंदे। अगे बदमाशी भी है थोड़ी जी, बदमाशी भी। सानू वैर कमाउणे नहीं आउंदे, लोकी एवें सातों घबरा जांदे। अच्छा, अणख नाल रहण दा शौक साडा, लोकी गलत अंदाजे ला जांदे। वाह जी वाह। ਕੀ ਨਾਮ ਕੀ ਤੁਹਾਡਾ? ਮਾਨਸੀ। ਮਾਨਸੀ ਜੀ, ਕਿੱਥੋਂ ਬਿਲੋਂਗ ਕਰਦੇ ਹੋ? ਪਠਾਨਕੋਟ। ਪਠਾਨਕੋਟ ਤੋਂ ਹੀ। ਕੀ ਪੜ੍ਹਦੇ ਹੋ? ਬੀਕੌਮ। ਬੀਕੌਮ ਸੈਕੰਡ ਇਅਰ। ਅਕਾਊਂਟਸ ਵਾਲੇ ਪਾਸੇ ਹੋ ਤੁਸੀਂ? ਹਾਂਜੀ। ਤੁਸੀਂ 11ਵੀਂ 'ਚ ਕਿੰਨੇ ਨੰਬਰ ਸੀ? ਯਾਦ ਨਹੀਂ। ਤੇ 12ਵੀਂ 'ਚ? 75%। ਸੱਚੀ? ਹਾਂਜੀ। ਪਾਣੀ ਲੈ। ਬਹੁਤ ਹੈ 75%। ਕੀ ਸੁਣਾਓਗੇ? ਜੋ ਤੁਸੀਂ ਬੋਲੋ। ਕੁਝ ਵੀ ਗਾਣਾ ਸੁਣਾਓ, ਸ਼ਾਇਰੀ ਸੁਣਾਓ, ਚੁਟਕਲਾ ਸੁਣਾਓ, ਜੋ ਤੁਹਾਨੂੰ ਆਉਂਦਾ ਉਹ ਸੁਣਾਓ। ਲੱਖ ਲਾਣਤਾਂ ਵੇ ਹੁਣ ਤੇਰੇ ਪਿਆਰ ਤੇ ਵੇ ਆਖ ਜੇ ਕੋਈ ਹੋਰ ਲੈ ਗਿਆ, ਲਾਣਤਾਂ ਹੁਣ ਆਵੇ ਤੇਰੇ ਪਿਆਰ ਤੇ ਵੇ ਆਖ ਜੇ ਕੋਈ ਹੋਰ ਲੈ ਗਿਆ। ਥੈਂਕ ਯੂ ਸੋ ਮਚ। ਜਿੰਨੇ ਤੁਸੀਂ ਲਾਣਤਾਂ ਪਾਉਣੇ ਮੈਨੂੰ ਤਾਂ ਮੇਰਾ ਵਿਆਹ ਹੀ ਨਹੀਂ ਹੋਣਾ। ਨਹੀਂ ਸਰ, ਹੋ ਜਾਊਗਾ, ਬੜੀ ਜਲਦੀ ਹੋ ਜਾਊਗਾ। ਥੈਂਕ ਯੂ ਸੋ ਮਚ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ, ਤੁਹਾਨੂੰ ਦੇਖ ਲਾ ਮੈਂ ਗੌਰ ਨਾਲ। ਮੈਨੂੰ ਤਾਂ ਦੇਖ ਸਰ, ਮੈਨੂੰ ਬਿਲੀਵ ਨਹੀਂ ਹੋ ਰਿਹਾ ਮੈਂ ਤੁਹਾਨੂੰ ਦੇਖ ਰਹੀ ਹਾਂ। ਬਹੁਤ ਵਧੀਆ ਜੀ, ਬਹੁਤ ਵਧੀਆ। ਹੋਰ ਸੁਣਾਓ ਕੀ ਹਾਲ ਚਾਲ ਸਰ? ਠੀਕ ਹੈ ਜੀ। ਕੀ ਨਾਂ ਤੁਹਾਡਾ? ਸਿਮਰਨ ਦੀਮਾਨ। ਓਕੇ, ਕੀ ਪਰਫਾਰਮ ਕਰੋਗੇ ਸਰ? ਡਾਂਸ। ਡਾਂਸ ਕਰੋਗੇ? ਕਿੱਥੋਂ ਬਿਲੋਂਗ ਕਰਦੇ ਹੋ? ਸੁਜਾਨਪੁਰ। ਸੁਜਾਨਪੁਰ ਤੋਂ? ਹਾਂਜੀ। ਪਰਿਵਾਰ 'ਚ ਕੌਣ ਕੌਣ? ਮੰਮਾ ਪਾਪਾ, ਬੜੀ ਮੰਮਾ ਪਾਪਾ, ਦਾਦੂ, ਸਿਸਟਰ, ਦੋ ਬ੍ਰਦਰ। ਬੜੇ ਮੰਮਾ ਪਾਪਾ, ਤਾਇਆ ਜੀ? ਹਾਂਜੀ। ਓਕੇ ਓਕੇ, ਸਾਰੇ ਠੀਕ ਠਾਕ? ਹਾਂਜੀ। ਜੁਆਇੰਟ ਫੈਮਿਲੀ 'ਚ ਰਹਿੰਦੇ? ਹਾਂਜੀ, ਜੁਆਇੰਟ ਫੈਮਿਲੀ। ਬਹੁਤ ਵਧੀਆ, ਇੱਕ ਬਹੁਤ ਵਧੀਆ ਸੁਨੇਹਾ ਅੱਜ ਦੇ ਸਮੇਂ ਦਾ ਕਿ ਜਿੱਥੇ ਜੁਆਇੰਟ ਫੈਮਿਲੀ ਆ ਉੱਥੇ ਪਿਆਰ ਵੀ ਹੈ, ਔਰ ਮੈਂ ਦਿਲੋਂ ਅਰਦਾਸ ਕਰਦਾ ਇਕੱਠੇ ਰਹੋ, ਪਿਆਰ ਨਾਲ ਰਹੋ, ਸਾਰਾ ਪਰਿਵਾਰ ਵਧੇ ਫੁੱਲੇ, ਚੜ੍ਹਦੀ ਕਲਾ ਚ ਰਹੋ। ਸਰ, ਇੱਕ ਛੋਟੀ ਜਿਹੀ ਰਿਕੁਐਸਟ ਹੈ, ਮੇਰੀ ਬੜੀ ਮੰਮਾ ਤੁਹਾਡੇ ਬਹੁਤ ਵੱਡੇ ਫੈਨ ਨੇ। ਤਾਈ ਜੀ? ਹਾਂਜੀ, ਉਹਨਾਂ ਦਾ ਨਾਮ ਰਾਧਾ ਹੈ, ਪਲੀਜ਼। ਓਕੇ ਓਕੇ, ਉਹਨਾਂ ਨੂੰ ਰਾਧਾ ਤਾਈ ਜੀ ਇਹਨਾਂ ਦੇ, ਤੇ ਬੜੇ ਮੰਮੀ ਵੀ ਇਹਨਾਂ ਦੇ ਉਹੀ ਨੇ, ਸੋ ਮੈਂ ਇੱਥੇ ਮੱਥਾ ਟੇਕਦਾ, ਪੈਰ ਕਿੱਥੇ ਗਏ ਤੁਹਾਡੇ? ਇਹ ਆ। ਥੈਂਕ ਯੂ ਸੋ ਮੱਚ ਸਾਰੇ ਪਰਿਵਾਰ ਦਾ, ਸਪੈਸ਼ਲੀ ਤੁਹਾਡਾ, ਲੰਬੀ ਉਮਰ ਹੋਵੇ। ਥੈਂਕ ਯੂ ਸੋ ਮੱਚ ਤਾਈ ਜੀ। ਠੀਕ ਹੈ ਜੀ, ਥੈਂਕ ਯੂ ਸੋ ਮੱਚ। ਕਿਹੜੇ ਗਾਣੇ ਦੇ ਡਾਂਸ ਤੁਸੀਂ ਗਾਣਾ? ਵਿਆਹ ਵਾਲਾ ਕਾਰਡ। ਅਗਲੇ ਬੱਚੇ ਆਓ ਜੀ, ਆਓ ਆਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਂ ਜੀ? ਮੇਰਾ ਤਨੂਜਾ। ਤਨੂਜਾ ਜੀ, ਹਾਂਜੀ। ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਹਿਮਾਚਲ ਤੋਂ। ਹਿਮਾਚਲ ਕਿੱਥੋਂ ਜੀ? ਹਿਮਾਚਲ ਚੰਬਾ। ਅੱਛਾ, ਉਹ ਚੰਬਾ? ਹਾਂਜੀ, ਉਹ ਚੰਬਾ ਜਿਹੜਾ 128 ਕਿਲੋ ਦੂਰ ਹੈ। ਬੱਚਾ ਕਿਲੋ ਦੂਰ ਕੇ ਕਿਲੋਮੀਟਰ? ਕਿਲੋਮੀਟਰ ਦੂਰ ਹੈ, 128 ਕਿਲੋ ਦੂਰ ਹੈ ਉਹ। ਚਲੋ, ਹੋ ਜਾਂਦਾ ਹੋ ਜਾਂਦਾ। ਵੈਸੇ ਆਪਕਾ ਗਾਉਂ ਵਹਾਂ ਸੇ? ਹਾਂਜੀ। ਓਕੇ, ਕਬ ਗਏ ਥੇ ਵਹਾਂ? ਵਹਾਂ ਅਭੀ 7 ਮਹੀਨੇ ਪਹਿਲੇ। 7 ਮਹੀਨੇ ਪਹਿਲਾਂ ਫੈਮਿਲੀ ਨਾਲ ਗਏ ਸੀ ਚੰਬਾ? ਹਾਂਜੀ। ਓਕੇ, ਕੀ ਰੂਟ ਹੈ ਜਦੋਂ ਆਪਾਂ ਪਠਾਨਕੋਟ ਤੋਂ ਚੰਬਾ ਜਾਣਾ ਹੋਵੇ? ਹਾਂ, ਬਾਈ ਕਾਰ ਗਏ ਸੀ ਕਿ ਬਾਈ ਟ੍ਰੇਨ? ਕਾਰ, ਕਾਰ। ਬਾਈ ਕਾਰ, ਓਕੇ। ਨਹੀਂ, ਟ੍ਰੇਨ ਤਾਂ ਵਹਾਂ ਪੇ ਜਾਤੀ ਨਹੀਂ ਹੈ ਨਾ। ਅੱਛਾ, ਜਾਤੀ ਹੀ ਨਹੀਂ ਹੈ? ਨਹੀਂ। ਅੱਛਾ ਅੱਛਾ, ਵਾਇਆ ਕਾਰ ਗਏ ਥੇ ਆਪ? ਹਾਂਜੀ। ਬਸਿਸ ਤੋਂ ਜਾਤੀ ਹੋਗੀ? ਹਾਂਜੀ। ਓਕੇ, ਲੇਕਿਨ ਆਪ ਵਾਇਆ ਕਾਰ? ਫੈਮਿਲੀ ਸਾਥ ਗਏ ਥੇ ਨਾ? ਫੈਮਿਲੀ ਕੇ ਸਾਥ ਆਪ ਕਾਰ ਮੇ ਗਏ? ਹਾਂਜੀ। ਆਪ ਕਾਰ ਮੇ ਬੈਠ ਗਏ ਜੀ? ਹਾਂਜੀ। ਸਾਰਾ ਸਮਾਨ ਰੱਖ ਲਿਆ? ਹਾਂਜੀ। ਠੀਕ ਹੈ ਨਾ ਜੀ,
ਹੁਣ ਕਿਹੜਾ ਰੂਟ ਫੜੀਏ ਆਪਾਂ ਵੀ ਜੇ ਪਠਾਨਕੋਟ ਤੋਂ ਚੰਬਾ ਨੂੰ ਜਾਣਾ ਹੋਵੇ ਝੂਟ ਕਿਹੜਾ ਫੜੀਏ ਰੂਟ ਰੂਟ ਝੂਟ ਨਹੀਂ ਰੂਟ ਝੂਟ ਹੀ ਬੋਲਣਾ ਹੈ ਹਾਂਜੀ ਹਾਂਜੀ ਨੋ ਝੂਟ ਨਹੀਂ ਕੋਈ ਝੂਟ ਨਹੀਂ ਕੋਈ ਝੂਟ ਨਹੀਂ ਹੁਣ ਸਪੋਜ਼ ਕਰੋ ਵੀ ਗੱਡੀ ਹਾਈਵੇ ਤੇ ਚੜ ਗਈ ਹੈ ਤੁਹਾਡੇ ਫਾਦਰ ਸਾਹਿਬ ਗੱਡੀ ਚਲਾਉਂਦੇ ਹੋਣਗੇ ਹਾਂਜੀ ਹਾਂਜੀ ਉਹ ਸਾਰਾ ਪਰਿਵਾਰ ਨਾਲ ਬੈਠਾ ਹੈ ਲੇਜ਼ ਕੁਰਕਰੇ ਵੀ ਰੱਖਦਾ ਸਭ ਕੁਝ ਹੋ ਰਿਹਾ ਰੂਟ ਕਿਹੜਾ ਫੜੀਏ ਧਾਰ ਵਾਲਾ ਧਾਰ ਪਤਾ ਹੈ ਆਪਕੋ ਆਪਕੋ ਪਤਾ ਹੈ ਹਾਂਜੀ ਤੁਹਾਡਾ ਪਿੰਡ ਹੈ ਉਧਰ ਨੂੰ ਮੈਨੂੰ ਕਿਵੇਂ ਪਤਾ ਹੋਊਗਾ ਨਹੀਂ ਫਿਰ ਵੀ ਪਤਾ ਹੋਣਾ ਚਾਹੀਦਾ ਨਾ ਫਿਰ ਆਪ ਤਾਂ ਪੁੱਛ ਰਹੇ ਹੋ ਅੱਛਾ ਪਠਾਨਕੋਟ ਤੋਂ ਅਗਲਾ ਸਟੇਸ਼ਨ ਧਾਰ ਧਾਰ ਉਸ ਤੋਂ ਬਾਅਦ ਫਿਰ ਦੁਨੇਰਾ ਅੱਛਾ ਜੀ ਫਿਰ ਉਸ ਤੋਂ ਬਾਅਦ ਨੈਨੀਖੱਡ ਫਿਰ ਚੰਬਾ ਚਲੋ ਬਹੁਤ ਵਧੀਆ ਪਹੁੰਚ ਗਏ ਹਾਂਜੀ ਪਹੁੰਚ ਗਏ ਕਿੱਦਾਂ ਦਾ ਮੌਸਮ ਹੈ ਉੱਥੇ ਮੌਸਮ ਕਿੱਦਾਂ ਦਾ ਰਹਿੰਦਾ ਹੈ ਬਹੁਤ ਅੱਛਾ ਅੱਛਾ ਠੰਡਾ ਠੰਡਾ ਓਕੇ ਹੁਣ ਉੱਥੇ ਕੌਣ ਰਹਿੰਦਾ ਪਿੰਡ ਫਿਰ ਦਾਦੀ ਦਾਦੂ ਚਾਚਾ ਸਭ ਵਹਾਂ ਪੇ ਰਹਤੇ ਹੈ ਅੱਛਾ ਸਾਰਾ ਬਾਕੀ ਪਰਿਵਾਰ ਸਾਰਾ ਉੱਥੇ ਹੀ ਹਾਂਜੀ ਚਲੋ ਬਹੁਤ ਵਧੀਆ ਮੈਂ ਕਦੇ ਚੰਬਾ ਗਿਆ ਫਿਰ ਮੈਂ ਤੁਹਾਡੇ ਦਾਦਾ ਜੀ ਨੂੰ ਮਿਲੂੰਗਾ ਪੱਕਾ ਸਿਰ ਪੱਕਾ ਪੱਕਾ ਨਾਲ ਹੀ ਕਹਾਂਗੇ ਇੱਕ ਦਿਨ ਰੱਖ ਲਓ ਇੱਕ ਦਿਨ ਰੱਖ ਲਓ ਇੱਕ ਦਿਨ ਨਹੀਂ ਨਹੀਂ ਕੋਈ ਝੂਠ ਨਹੀਂ ਹੈ ਦਾ ਬੋਲਦੀ ਬਸ ਤੁਸੀਂ ਆ ਜਾਓ ਆ ਗਏ ਆ ਗਏ ਆ ਗਏ ਕੋਈ ਇਸ਼ੂ ਨਹੀਂ ਨਹੀਂ ਬਸ ਦੋ ਦਿਨ ਰੱਖ ਲਓ ਦੋ ਦਿਨ ਰੱਖ ਲਓ ਨਹੀਂ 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 ਆਪਾਂ ਮੈਂ ਪੱਕਾ ਮਿਲ ਕੇ ਆਉਂਗਾ ਕੀ ਪਰਫਾਰਮ ਕਰੋਗੇ ਅੱਛਾ ਪੜ੍ਹਦੇ ਕੀ ਹੋ ਮੈਂ ਬੀਏ ਫਾਈਨਲ ਇਅਰ ਬੀਏ ਫਾਈਨਲ ਇਅਰ ਕਿਹੜੇ ਸਬਜੈਕਟ ਨੇ ਤੁਹਾਡੇ ਕੋਲ ਪੋਲੀਟੀਕਲ ਸਾਇੰਸ ਓਕੇ ਓਕੇ ਨਵੇਂ ਮੁੱਖ ਮੰਤਰੀ ਕਿਹੜੇ ਬਣੇ ਪੰਜਾਬ ਦੇ ਮੈਨੂੰ ਇਤਨਾ ਪਤਾ ਕਿ ਕੈਪਟਨ ਅਮਰੀਕਾ ਥਾ ਕੈਪਟਨ ਅਮਰੀਕਾ ਵਾਹਿਗੁਰੂ ਵਾਹਿਗੁਰੂ ਵਾਹ ਮੈਨੇ ਕੋਈ ਨਾਮ ਨਹੀਂ ਮੈਨੇ ਕੈਪਟਨ ਰੱਖਾ ਥਾ ਨਾ ਨਾਮ ਯਾਰ ਇਹਨਾਂ ਨੇ ਕਹਿਣਾ ਸੀ ਵੀ ਕੈਪਟਨ ਅਮਰਿੰਦਰ ਸਿੰਘ ਸੀ ਇਹ ਕਹਿੰਦੇ ਕੈਪਟਨ ਅਮਰੀਕਾ ਥਾ ਮੈਂ ਮੂਵੀ ਜ਼ਿਆਦਾ ਦੇਖਦੀ ਹਾਂ ਇਸ ਲਈ ਕੈਪਟਨ ਨੂੰ ਇੰਨੇ ਪਿਆਰ ਨਾਲ ਅਮਰੀਕਾ ਤਾਂ ਉਹਨਾਂ ਦੇ ਮੰਮੀ ਨੇ ਵੀ ਨਹੀਂ ਕਦੇ ਬੁਲਾਇਆ ਹੋਣਾ ਨਹੀਂ ਬੁਲਾਇਆ ਹੋਣਾ ਤੁਹਾਨੂੰ ਨਹੀਂ ਪਤਾ ਹੋਣਾ ਓ ਹੋ ਕੈਪਟਨ ਅਮਰਿੰਦਰ ਸਿੰਘ ਸੀ ਉਹਨਾਂ ਦਾ ਹਾਂਜੀ ਹਾਂਜੀ ਆਪ ਕਹਿ ਰਹੇ ਹੋ ਕੈਪਟਨ ਅਮਰੀਕਾ ਨਹੀਂ ਪਤਾ ਕੀ ਹੋਆ ਜਬ ਵੀ ਇਹ ਮਤਲਬ ਬਣੇ ਨਾ ਉਸਕੇ ਬਾਅਦ ਮੈਨੇ ਮਤਲਬ ਫੋਨ ਕੀਆ ਉਹਨੂੰ ਯਾਦ ਨਹੀਂ ਯਾਦ ਕੈਪਟਨ ਸਾਹਿਬ ਕੋ ਫੋਨ ਕੀਆ ਕਿ ਕੈਪਟਨ ਸਾਹਿਬ ਕੀ ਹੋ ਗਿਆ ਨਹੀਂ ਮੈਨੇ ਯਾਦ ਉਹਨੂੰ ਮਤਲਬ ਐਸੇ ਰੱਖਾ ਕਿ ਹਾਂ ਕੈਪਟਨ ਅਮਰੀਕਾ ਤੋਂ ਕੈਪਟਨ ਅਮਰਿੰਦਰ ਸਿੰਘ ਜੋ ਵੀ ਹੈ ਅੱਛਾ ਚਲੋ ਹਾਂਜੀ ਕੈਪਟਨ ਅਮਰਿੰਦਰ ਸਿੰਘ ਪਹਿਲਾਂ ਸੀਗੇ ਹਾਂਜੀ ਉਹਨੇ ਦੋ ਤਿੰਨ ਦਿਨ ਪਹਿਲਾਂ ਚੇਂਜ ਹੋਏ ਨੇ ਉਹ ਨਹੀਂ ਪਤਾ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਤੁਸੀਂ ਤੁਹਾਡੇ ਕੋਲ ਪੋਲੀਟੀਕਲ ਸਾਇੰਸ ਹੈ ਨਾ ਹਾਂਜੀ ਤਾਂ ਮੈਂ ਦੱਸ ਰਿਹਾ ਹੁਣ ਉਹ ਪੰਜਾਬ ਦੇ ਨਵੇਂ ਸੀਐਮ ਨੇ ਹਾਂਜੀ ਜੇ ਕੋਈ ਕੱਲ ਨੂੰ ਫੇਰ ਪੁੱਛ ਲਏ ਉਹਨੂੰ ਦੱਸ ਦਿਓ ਕੈਪਟਨ ਅਮਰੀਕਾ ਨਾ ਕਿ ਜੋ ਉੱਥੇ ਪਰ ਚਲੋ ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ ਕੀ ਸੁਣਾਓਗੇ ਮੈਂ ਤੁਹਾਡੇ ਨਾਲ ਗਾਣਾ ਗਾਉਂਗੇ ਗਾਣਾ ਮੈਂ ਪਿੱਛੇ ਪਿੱਛੇ ਗਾਉਂਗਾ ਤੁਸੀਂ ਅੱਗੇ ਅੱਗੇ ਮੈਂ ਅੱਗੇ ਅੱਗੇ ਗਾਉਂ ਹਾਂ ਕਿਉਂਕਿ ਤੁਸੀਂ ਤੁਹਾਨੂੰ ਨਾਮ ਨਹੀਂ ਸੀ ਪਤਾ ਸੀਐਮ ਸਾਹਿਬ ਦਾ ਨਹੀਂ ਉਹ ਤੁਹਾਡਾ ਗਾਣਾ ਪਤਾ ਹੈ ਚਲੋ ਚਲੋ ਗਾਓ ਗਾਓ ਤੁਸੀਂ ਮੇਰੇ ਨਾਲ ਗਾਓਗੇ ਪੱਕਾ ਜੀ ਪੱਕਾ ਹਲੇ ਲਿਖ ਦਿੱਤਾ ਕਾਡਾ ਉੱਤੇ ਨਾਵੇ ਤੇ ਆ ਵੀ ਢੋਰ ਜੀ ਕੜਾ ਕੇ ਤੂੰ ਬਰਾਤ ਨੂੰ ਹੁਣ ਲੋਕ ਜਿੱਥੇ ਖੜ ਖੜ ਵੇਖਦੇ ਯਾਦਗਾਰ ਜੀ ਬਣਾ ਦੇ ਮੁਲਾਕਾਤ ਨੂੰ ਯਾਦਗਾਰ ਜੀ ਬਣਾ ਦੇ ਮੁਲਾਕਾਤ ਨੂੰ ਤੇਰੇ ਸਹਿਰੇ ਨਾਲ ਵੇਖੀ ਮੇਰੇ ਚੁੜੇ ਦੀ ਫੋਟੋ ਜੜਨੀ ਐ ਸੋਹਣਿਆ ਫਰੇਮ ਚ ਵੇ ਤੂੰ ਹੀ ਐ ਪਲੇਰ ਮੇਰੇ ਨਾਲ ਦਾ ਹਾਏ ਜ਼ਿੰਦਗੀ ਦੀ ਸੋਹਣੀ ਇਸ ਗੇਮ ਚ ਮੈਂ ਵੀ ਰੱਬ ਦਾ ਕਰੂੰਗੀ ਸ਼ੁਕਰਾਨਾ ਵੇ ਸੱਚੀ ਰੱਬ ਦਾ ਕਰੂੰਗੀ ਸ਼ੁਕਰਾਨਾ ਵੇ ਤੇਰੇ ਜ਼ਿੰਦਗੀ ਚ ਮਿਲੇ ਹੋਏ ਸਾਥ ਨੂੰ ਆਲ ਲਿਖ ਦਿੱਤਾ ਕਾਡਾ ਉੱਤੇ ਨਾ ਵੇ ਤੇ ਆ ਵੀ ਢੋਰ ਜੀ ਕੜਾ ਕੇ ਤੂੰ ਬਰਾਤ ਨੂੰ ਹਾਏ ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਸੁਣਦੇ ਤੁਹਾਡੇ ਆਪਣੇ ਫੇਵਰੇਟ ਸ਼ੋਅ ਪਠਾਨਕੋਟ 'ਚ ਰੌਣਕਾਂ ਲੱਗੀਆਂ ਹੋਈਆਂ ਨੇ ਕੁੜੀਆਂ ਦੇ ਕਾਲੇ ਦੇ ਵਿੱਚ ਬਹੁਤ એનર્ਜੀ ਬੱਚਿਆਂ ਦੇ ਵਿੱਚ ਅਗਲੇ ਬੱਚੇ ਨੂੰ ਸੁਣਾ ਦਿੰਦੇ ਆ ਆਓ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਕੀ ਨਾਮ ਜੀ ਤੁਹਾਡਾ ਮੋਨਿਕਾ ਪਠਾਨੀਆ ਕਿੱਥੋਂ ਬਿਲੋਂਗ ਕਰਦੇ ਹੋ ਜੁਗਿਆਲ ਇੱਥੇ ਕੀ ਪੜ੍ਹਦੇ ਹੋ ਬੀਏ ਫਸਟ ਇਅਰ ਫਸਟ ਇਅਰ ਚ ਹਾਂਜੀ ਪਹਿਲਾਂ ਜਿਹੜਾ ਕੋਵਿਡ ਵਾਲਾ ਸਮਾਂ ਸੀਗਾ ਕਿਉਂਕਿ ਹੁਣ ਡੇਢ ਸਾਲ ਘਰੇ ਸੀ ਤੁਸੀਂ ਹਾਂਜੀ ਉਦੋਂ ਫਿਰ ਸਕੂਲ ਦੀਆਂ ਕਲਾਸਿਸ ਲੱਗੀਆਂ ਸੀ ਤੁਹਾਡੀਆਂ ਕਿ ਕਾਲਜ ਦੀਆਂ ਸਕੂਲ ਦੀਆਂ ਆਨਲਾਈਨ ਕਲਾਸਿਸ ਜਿਹੜੇ ਬੱਚੇ ਆਨਲਾਈਨ ਪੜ੍ਹਦੇ ਸੀ ਕਿੱਦਾਂ ਸੀ ਮਾਹੌਲ ਮਤਲਬ ਲੈਪਟਾਪ ਤੇ ਪੜ੍ਹਦੇ ਸੀ ਫੋਨ ਤੇ ਪੜ੍ਹਦੇ ਸੀ ਫੋਨ ਤੇ ਕਿੰਨੇ ਵਜੇ ਕਲਾਸ ਸ਼ੁਰੂ ਹੁੰਦੀ ਸੀ ਸਰ ਕਦੇ ਲਾਣੀ ਕਦੇ ਨੀ ਲਾਣੀ ਜਦੋਂ ਦਿਲ ਕੀਤਾ ਲਾ ਲਈ ਜਦੋਂ ਦਿਲ ਕੀਤਾ ਜਦੋਂ ਦਿਲ ਕੀਤਾ ਫੋਨ ਆਨ ਕਰ ਲਿਆ ਹਾਂਜੀ ਵੈਸੇ ਫੋਨ ਤਾਂ ਚਲੋ ਆਨ ਹੀ ਰਹਿੰਦਾ ਹਾਂਜੀ ਉਹ ਆਪਣਾ ਕਲਾਸਾਂ ਆਨ ਕਰ ਲਈਆਂ ਹਾਂਜੀ ਸਰ ਨਹੀਂ ਤੇ ਰੱਬ ਰੱਖਾ ਹੀ ਹੈ ਚਲੋ ਪਰ ਵਧੀਆ ਨੰਬਰ ਆ ਗਏ ਹਾਂਜੀ ਸਰ ਕਿੰਨੇ 90% ਆਨਲਾਈਨ ਸੀ ਨਾ ਕਹਿੰਦੇ ਸਕੂਲ ਵਾਲਿਆਂ ਨੇ ਧੜਾ ਧੜ ਪਾਸ ਕੀਤੇ ਬੱਚੇ ਚੱਲੋ ਚਲੋ ਚਲੋ 90 90 90 ਅਗਲੇ ਮੇਰੇ ਵਰਗੇ ਵੀ 87 88 ਲੈ ਗਏ ਵੀ ਚਲੋ ਚਲੋ ਕੋਈ ਨਹੀਂ ਇਹ ਮੁੰਡਾ ਵਧੀਆ ਗਾਣੇ ਗਾਉਂਦਾ ਚੱਲ 87 ਨੰਬਰ ਐ ਵੀ ਹੋਇਆ ਨਹੀਂ ਸਰ ਅੱਛਾ ਪੇਪਰ ਕਿੱਦਾਂ ਹੁੰਦੇ ਸੀ ਸੱਚੀ ਇੱਕ ਵਾਰ ਤਾਂ ਮਤਲਬ ਆਨਲਾਈਨ ਹੋਏ ਉਸ ਤੋਂ ਬਾਅਦ ਪ੍ਰੀ ਬੋਰਡ ਸਕੂਲ ਜਾ ਕੇ ਦਿੱਤੇ ਦਿੱਤੇ ਸੀ ਸਕੂਲ ਜਾ ਕੇ ਹਾਂਜੀ ਜਿਹੜੇ ਆਨਲਾਈਨ ਸੀਗੇ ਉਹ ਤਾਂ ਆਨਲਾਈਨ ਜਿਵੇਂ
ਜਦੋਂ ਪੇਪਰ ਦਿੰਨੇ ਆ ਆਪਾਂ ਜਾਂ ਹੁਣ ਦਵਾਂਗੇ ਹਾਂਜੀ ਜਦੋਂ ਅਸੀਂ ਦਿੱਤੇ ਸੀਗੇ ਉਦੋਂ ਤਾਂ ਚਲੋ ਇੱਕ ਸੁਪਰੀਡੈਂਟ ਸਾਹਿਬ ਹੁੰਦੇ ਨੇ ਜਾਂ ਕੋਈ ਟੀਚਰ ਹੁੰਦਾ ਔਨ ਡਿਊਟੀ ਜਿਹੜਾ ਸਾਨੂੰ ਨਕਲ ਕਰਨ ਤੋਂ ਰੋਕਦਾ ਹੈ ਹਾਂਜੀ ਜਦੋਂ ਆਨਲਾਈਨ ਚੱਲਦਾ ਕੰਮ ਉਦੋਂ ਨਕਲ ਨੁਕਲ ਕੋਈ ਨਹੀਂ ਰੋਕਦਾ ਸਰ ਚੱਲਣ ਦੋ ਚੱਲਣ ਦੋ ਖਾ ਕੇ ਪਰੌਂਠੀਆਂ ਤੇ ਚੱਲ ਮੇਰਾ ਭਾਈ ਚਲੋ ਬਹੁਤ ਵਧੀਆ ਕੀ ਪਰਫਾਰਮ ਕਰੋਗੇ ਭੰਗੜਾ ਜੀ ਬਹੁਤ ਵਧੀਆ ਡਾਂਸ ਪਰਫਾਰਮੈਂਸ ਬਹੁਤ ਸੋਹਣਾ ਭੰਗੜਾ ਬਹੁਤ ਐਨਰਜੀ ਬੱਚਿਆਂ ਦੇ ਵਿੱਚ ਆਓ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਂ ਜੀ ਤੁਹਾਡਾ ਚਕਸ਼ਿਕਾ ਚਕਸ਼ਿਕਾ ਓਕੇ ਕਿੱਥੋਂ ਬਿਲੋਂਗ ਕਰਦੇ ਹੋ ਪਠਾਨਕੋਟ ਤੋਂ ਪਠਾਨਕੋਟ ਤੋਂ ਕੀ ਸੁਣਾਓਗੇ ਸੌਂਗ ਸੁਣਾਓ ਜੀ ਲਿਖੇ ਸੀ ਸੰਜੋਗ ਸਾਡੇ ਤੇਰੇ ਨਾਲ ਵੇ ਹੱਸਦੇ ਹਸੋਂਦੇ ਲੰਘ ਗਿਆ ਸਾਲ ਵੇ ਲਿਖੇ ਸੀ ਸੰਜੋਗ ਸਾਡੇ ਤੇਰੇ ਨਾਲ ਵੇ ਹੱਸਦੇ ਹਸੋਂਦੇ ਲੰਘ ਗਿਆ ਸਾਲ ਵੇ ਧੰਨਵਾਦ ਤੇਰਾ ਦਿਲ ਦੇ ਆ ਰਾਜਿਆਂ ਦੇ ਵਾਂਗ ਰਾਣੀਆਂ ਤੇ ਰੱਖੀ ਹੋਈਆਂ ਸੋਹਣਾ ਤੇ ਪਤੰਦਰਾ ਤੂੰ ਖਾਸ ਕੋਈ ਨਾ ਵੇ ਗੱਲਾਂ ਮਿੱਠੀਆਂ ਦੀ ਪੱਟੀ ਹੋਈਆਂ ਸੋਹਣਾ ਤੇ ਪਤੰਦਰਾ ਤੂੰ ਖਾਸ ਕੋਈ ਨਾ ਵੇ ਗੱਲਾਂ ਮਿੱਠੀਆਂ ਦੀ ਪੱਟੀ ਹੋਈਆਂ ਵਿਆਹ ਤੂੰ ਪਹਿਲਾਂ ਫੋਟੋ ਜਦੋਂ ਵੇਖੀ ਸੀ ਵੇ ਤੇਰੀ ਜ਼ਿੰਦਗੀ ਸੀ ਤੈਨੂੰ ਤਾਂ ਸਹੇਲੀ ਰਾਣੋ ਮੇਰੀ ਵਿਆਹ ਤੂੰ ਪਹਿਲਾਂ ਫੋਟੋ ਜਦੋਂ ਵੇਖੀ ਸੀ ਵੇ ਤੇਰੀ ਜ਼ਿੰਦਗੀ ਸੀ ਤੈਨੂੰ ਤਾਂ ਸਹੇਲੀ ਰਾਣੋ ਮੇਰੀ ਜਿੱਤ ਲਿਆ ਸਾਨੂੰ ਤੇਰੇ ਆ ਪਿਆਰਾ ਨਹੀਂ ਮੈਂ ਗੁਲਾਮ ਤੇਰੀ ਪੱਕੀ ਹੋਈਆਂ ਸੋਹਣਾ ਤੇ ਪਤੰਦਰਾ ਤੂੰ ਖਾਸ ਕੋਈ ਨਾ ਵੇ ਗੱਲਾਂ ਮਿੱਠੀਆਂ ਦੀ ਪੱਟੀ ਹੋਈਆਂ ਸੋਹਣਾ ਤੇ ਪਤੰਦਰਾ ਤੂੰ ਖਾਸ ਕੋਈ ਨਾ ਵੇ ਗੱਲਾਂ ਮਿੱਠੀਆਂ ਦੀ ਪੱਟੀ ਹੋਈਆਂ ਰੱਖਾਂ ਮੈਂ ਖਿਆਲ ਲਾਡਲੇ ਦਿਓਰ ਦਾ ਗੱਲ ਵੱਡੀ ਭਾਬੀ ਦੀ ਕੋਈ ਨਹੀਂ ਮੋੜਦਾ ਰੱਖਾਂ ਮੈਂ ਖਿਆਲ ਲਾਡਲੇ ਦਿਓਰ ਦਾ ਗੱਲ ਵੱਡੀ ਭਾਬੀ ਦੀ ਕੋਈ ਨਹੀਂ ਮੋੜਦਾ ਆਉਂਦਾ ਵੇ ਪਿਆਰ ਬੜਾ ਬੇਬੇ ਜੀ ਦਾ ਮੈਨੂੰ ਜੀ ਦੇ ਸਾਹ ਵਿੱਚ ਵਸੀ ਹੋਈਆਂ ਸੋਹਣਾ ਤੇ ਪਤੰਦਰਾ ਤੂੰ ਖਾਸ ਕੋਈ ਨਾ ਵੇ ਗੱਲਾਂ ਮਿੱਠੀਆਂ ਦੀ ਪੱਟੀ ਹੋਈਆਂ ਸੋਹਣਾ ਤੇ ਪਤੰਦਰਾ ਤੂੰ ਖਾਸ ਕੋਈ ਨਾ ਵੇ ਗੱਲਾਂ ਮਿੱਠੀਆਂ ਦੀ ਪੱਟੀ ਹੋਈਆਂ ਥੈਂਕ ਯੂ ਬਹੁਤ ਸੋਹਣਾ ਗਾਉਂਦੇ ਹੈਲੋ ਸਰ ਹੈਲੋ ਜੀ ਕੀ ਨਾਮ ਤੁਹਾਡਾ ਸਰ ਸ਼ਾਇਨਾ ਕੀ ਪੜ੍ਹਦੇ ਹੋ ਬੱਚੇ ਸਰ ਬੀਕੌਮ ਕਿਹੜੀ ਕਲਾਸ 'ਚ ਸਮੈਸਟਰ 5 ਪੰਜਵਾਂ ਸਮੈਸਟਰ ਓਕੇ ਏਮ ਕੀ ਤੁਹਾਡਾ ਸਰ ਸੀਕ੍ਰੇਟ ਹੈ ਅੱਛਾ ਸੀਕ੍ਰੇਟ ਹੈ ਸੀਕ੍ਰੇਟ ਹੈ ਸਰ ਅੱਛਾ ਇਹ ਬੱਚੇ ਉਹਨੇ ਜਦੋਂ ਜਬ ਬਣ ਗਏ ਮੇਰਾ ਇਹੀ ਏਮ ਥਾ ਬਹੁਤ ਵਧੀਆ ਯਹੀ ਕਰਨੇ ਯਹੀ ਛੁਪਾ ਕੇ ਰੱਖੇਗੇ ਫਿਰ ਜਬ ਬਣ ਜਾਏਗਾ ਇਹਦੇ ਵਿੱਚ ਲਗਾ ਲਓ ਜੀ ਏਮ ਇਹਦੇ ਵਿੱਚ ਆ ਜਿਹੜਾ ਪਾਇਆ ਨਾ ਯੈਸ ਸਰ ਇਸਮੇ ਲਗਾ ਲਓ ਬਹੁਤ ਅੱਛਾ ਹੈ ਫਾਦਰ ਸਾਹਿਬ ਕੀ ਕਰਦੇ ਨੇ ਤੁਹਾਡੇ ਸਰ ਉਹ ਟੀਚਰ ਹੈ ਵਾਹ ਵੈਰੀ ਗੁੱਡ ਕਿਹੜੇ ਸਕੂਲ 'ਚ ਸਰ ਉਹ ਬੱਚੇ ਸੱਚੀ ਟੀਚਰ ਨੇ ਨਾ ਟੀਚਰ ਹੀ ਆ ਕਿੰਨੇ ਸਾਲ ਹੋ ਗਏ ਉਹਨੂੰ ਪੜਾਉਂਦਿਆਂ ਨੂੰ 20 ਸਾਲ ਤੋਂ ਹੋ ਗਏ ਉਹਨਾਂ ਨੂੰ 20-25 ਸਾਲ ਹੋ ਗਏ ਸਰ ਚੇਂਜ ਕਰਦੇ ਰਹਤੇ ਆ ਨਾ ਪਤਾ ਨਹੀਂ ਚੱਲਦਾ ਕੀ ਕਰ ਰਹੇ ਆ ਉਹਨਾਂ ਨੂੰ 20-25 ਸਾਲ ਹੋ ਗਏ ਪੜਾਉਂਦਿਆਂ ਨੂੰ ਕਮਾਉਂਦਿਆਂ ਨੂੰ ਬੱਚੀ ਨੂੰ ਇਹ ਨਹੀਂ ਪਤਾ ਡੇਢ ਦਾ ਸਕੂਲ ਕਿਹੜਾ ਚੇਂਜ ਕਰਦੇ ਰਹਤੇ ਆ ਸਮਝ ਨਹੀਂ ਆਤਾ ਉਹ ਵੀ ਸੀਕ੍ਰੇਟ ਹੈ ਅੱਛਾ ਚੇਂਜ ਕਰਦੇ ਰਹਤੇ ਆ ਹਾਂਜੀ ਓਕੇ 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 ਚਲੋ ਬਹੁਤ ਵਧੀਆ ਉਹਨਾਂ ਦੀ ਪਰਮਾਤਮਾ ਲੰਬੀ ਉਮਰ ਕਰੇ ਯੈਸ ਸਰ ਆਪਕੀ ਵੀ ਥੈਂਕ ਯੂ ਸੋ ਮਚ ਮਦਰ ਹਾਊਸਵਾਈਫ ਨੇ ਨਹੀਂ ਉਹ ਵੀ ਟੀਚਰ ਹੈ ਅੱਛਾ ਉਨਕਾ ਸਕੂਲ ਪਤਾ ਜੀ ਯਹੀ ਹੈ ਅੱਛਾ ਯਹੀ ਹੈ ਫਿਰ ਤੇ ਬਹੁਤ ਵਧੀਆ ਯੈਸ ਆਪ ਇਸਮੇ ਪੜ੍ਹਤੇ ਹੋ ਤੋ ਆਪਕੋ ਯਾਦ ਹੈ ਆਪਨੇ ਪਾਪਾ ਵਾਲੇ ਸਕੂਲ ਮੇਂ ਐਡਮਿਸ਼ਨ ਕਿਉਂ ਨਹੀਂ ਲਿਆ ਮੰਮੀ ਵਾਲੇ ਮੇਂ ਕਿਉਂ ਲਿਆ ਹੈ ਸਰ ਵਹਾਂ ਪੇ ਵੋ ਇੰਜੀਨੀਅਰਿੰਗ ਕਾਲਜ ਥਾ ਨਾ ਸ਼ਾਇਦ ਅੱਛਾ ਆਪ ਆਪਕੀ ਬੰਤੀ ਸ਼ਾਇਦ ਹੀ ਹੈ ਵੋ ਆਪਕੀ ਕਿਸ ਕੇ ਸਾਥ ਬੰਤੀ ਹੈ ਜ਼ਿਆਦਾ ਮੰਮਾ ਕੇ ਸਾਥ ਹੈ ਪਾਪਾ ਕੇ ਸਾਥ ਮੰਮਾ ਅੱਛਾ ਤਾਂ ਵੀ ਇੱਥੇ ਕੀ ਸੁਣਾਓਗੇ ਸਰ ਮੈਂ ਮਿਮਿਕਰੀ ਕਰੂੰਗੀ ਵਾਹ ਜੀ ਵਾਹ ਕਰੋ ਜੀ ਕਰੋ ਮਿਮਿਕਰੀ ਆਰਟਿਸਟ
ਬਹੁਤ ਵਧੀਆ ਕਲਾ ਹੈ। ਉਹ ਵਨੀਤ ਜੀ ਉਹ ਤੁਹਾਨੂੰ ਪਤਾ ਹੈ ਮੈਂ ਨਾ ਕੱਲ ਜਾ ਰਿਹਾ ਸੀ ਘਰ ਤੇ ਮੈਂ ਨਾ ਦੇਖੇ ਛੋਟੀ ਛੋਟੀ ਨਾ ਕੁੱਤੇ ਹੁੰਦੇ ਨਾ ਬੱਚੇ ਉਹਨਾਂ ਦੇ ਤੇ ਮੈਂ ਕਿਹਾ ਉਹ ਮੈਂ ਉਹਨਾਂ ਨੂੰ ਦੇਖ ਕੇ ਕਹਿੰਦਾ ਟਾਟਾ ਬਾਏ ਬਾਏ ਉਹ ਲੇਕਿਨ ਉਹ ਮੇਰੇ 'ਤੇ ਭੌਂਕਣ ਲੱਗੇ ਉਹ ਮੈਂ ਡਰ ਗਿਆ ਉਹ ਮੈਨੂੰ ਕਹਿੰਦੇ ਚਲਿਆ ਤੇ ਮੈਂ ਅੱਗੇ ਦੇਖੇ ਦੋ ਨਿੱਕੇ ਨਿੱਕੇ ਬੱਚੇ ਉਹ ਅੱਜ ਕੱਲ੍ਹ ਦੇ ਬੱਚੇ ਦੇਖੋ ਕਿੰਨੇ ਆ ਨੈਕਸਟ ਜਨਰੇਸ਼ਨ ਦੇ ਬੱਚੇ ਹੈ ਪਤਾ ਨਹੀਂ ਟਿਕ ਟਾਕ ਬਣਾਉਂਦੇ ਰਹਿੰਦੇ ਆ ਉਹਦੇ ਮੈਂ ਦੋਨੋਂ ਬੈਠ ਹੀ ਗਏ ਚੰਗਾ ਹੋਇਆ ਉਹ ਲੜਨ ਲੱਗੇ ਮੈਨੂੰ ਵੇਖ ਕੇ ਤੇ ਉਹ ਕਹਿੰਦੇ ਠੀਕ ਹੈ ਬੱਚੇ ਕਿੱਧਰ ਮੈਂ ਜਾਨ ਬਚਾ ਕੇ ਦੌੜਿਆ ਉਹਨਾਂ ਕੋਲੋਂ ਉਹ ਫਿਰ ਅੱਗੇ ਗਿਆ ਫਿਰ ਸਬਜ਼ੀ ਵਾਲੇ ਇੰਨੀ ਜ਼ੋਰ ਦੇ ਬੋਲਦੇ ਨਾ ਮੇਰੇ ਕੰਨ ਅੱਗੇ ਮਰੇ ਦੇ ਹੈ ਹੈਡਫੋਨ ਪਾ ਪਾ ਕੇ ਮਰੇ ਦੇ ਹੈ ਹੈਡਫੋਨ ਪਾ ਪਾ ਕੇ ਉਹਨੇ ਮੇਰੇ ਕੰਨ ਦੇ ਨਾ ਪਰਦੇ ਹੀ ਸਾਰੇ ਸਾੜ ਦਿੱਤੇ ਹੈ ਖਰਾਬ ਕਰਦੇ ਸਾਰੇ ਉਹ ਬੋਲਣ ਲੱਗੇ ਆਲੂਈਏ ਗੋਭੀਏ ਗੋਭੀਏ ਆ ਜਾਓ 10 ਰੁਪਏ ਦੇ ਆਲੂ ਆ ਜਾਓ ਪੰਜੀ ਆ ਜਾਓ ਹੈ ਆਲੂਈਏ ਗੋਭੀਏ ਸਤਿ ਸ਼੍ਰੀ ਅਕਾਲ ਜੀ ਕੀ ਨਾਂ ਤੁਹਾਡਾ ਨੇਹਾ ਕੀ ਪਰਫਾਰਮ ਕਰੋਗੇ ਗਾਣਾ ਹੀ ਸੁਣਾਉਣਾ ਹਾਂਜੀ ਲੱਠੇ ਦੀ ਚਾਦਰੀ ਉੱਤੇ ਸਲੇਟੀ ਰੰਗ ਮਾਇਆ ਆਓ ਸਾਹਮਣੇ ਕੋਲੋਂ ਦੀ ਰਸੇ ਕੇ ਨਾ ਰੰਗ ਮਾਈ ਤੇਰੀ ਮਾਂ ਨੇ ਰਿੱਧੀ ਖੀਰ ਵੇ Thank you so much. Thank you. Hello ਜੀ ਹਾਂਜੀ ਕੀ ਨਾਂ ਹੈ ਤੁਹਾਡਾ ਦੀਕਸ਼ਾ ਜੀ ਹਾਂਜੀ ਕਿੰਨਾ ਨੰਬਰ ਹੈ ਇਨਕਾ ਦਾ 0.5 ਹਾਂਜੀ ਓਕੇ ਪੜ੍ਹਨ ਵਾਲੇ ਬੱਚੇ ਪੜ੍ਹਾਈ ਕਰਕੇ ਹਾਂਜੀ ਓਕੇ ਕਿੰਨੇ ਪਰਸੈਂਟ ਨੰਬਰ 90% 12th ਕਲਾਸ ਮੇ 90 ਹਾਂਜੀ ਮਗਰ 10 ਹੀ ਰਹਿ ਗਏ ਉਹ ਵੀ ਲੈ ਲੈਣੇ ਕੀ ਕਰੀਏ ਟੀਚਰਾਂ ਨੇ ਦਿੱਤੇ ਹੀ ਉਹਨੇ ਇਹ ਆਨਲਾਈਨ ਪੜ੍ਹਾਈ ਸੀ ਨਹੀਂ ਅੱਛਾ ਤੁਸੀਂ ਇੱਥੇ ਹੁਣ ਏਮ ਕਿਹੜਾ ਤੁਹਾਡਾ ਕੀ ਬਣਨਾ ਚਾਹੁੰਦੇ ਹੋ ਕਿਸੇ ਮੈਂ ਚਾਰਟਰਡ ਅਕਾਊਂਟੈਂਟ ਬਣਨਾ ਚਾਹੁੰਦਾ ਸੀਏ ਹਾਂਜੀ ਓਕੇ ਹੁਣ ਤੁਸੀਂ ਬੀਕਾਮ ਚ ਦਾਖਲਾ ਲਿਆ ਤੇ ਪਰਿਵਾਰ ਚ ਕੌਣ ਤੁਹਾਡੇ ਮੇਰੇ ਮੰਮਾ ਪਾਪਾ ਤੇ ਮੈਂ ਪਾਪਾ ਕਿਸ ਲਾਈਨ ਤੇ ਨੇ ਪਾਪਾ ਗਵਰਨਮੈਂਟ ਟੀਚਰ ਓਕੇ ਗਵਰਨਮੈਂਟ ਟੀਚਰ ਨੇ ਬਹੁਤ ਵਧੀਆ ਕਿਹੜੇ ਸਕੂਲ ਚ ਪ੍ਰਾਇਮਰੀ ਸਕੂਲ ਛਤਵਾਲ ਓਕੇ ਛਤਵਾਲ ਪੜਾਉਂਦੇ ਨੇ ਉਹਨਾਂ ਦਾ ਕੀ ਸਬਜੈਕਟ ਹੈ ਉਨਕਾ ਫਿਜ਼ਿਕਸ ਫਿਜ਼ਿਕਸ ਅੱਛਾ ਉਹ ਸਾਇੰਸ ਤੋਂ ਬੈਕਗ੍ਰਾਉਂਡ ਸੀਗਾ ਉਹਨਾਂ ਦਾ ਮੇਰੇ ਮੰਮਾ ਸਾਇੰਸ ਦੇ ਮੇਰੇ ਪਾਪਾ ਸਾਇੰਸ ਬੈਕਗ੍ਰਾਉਂਡ ਦੇ ਮੇਰੇ ਮੰਮਾ ਆਰਟਸ ਬੈਕਗ੍ਰਾਉਂਡ ਦੇ ਮੈਂ ਕਮਰਸ ਤੇ ਬੱਚਾ ਕਮਰਸ ਦਾ ਵਾਹ ਜੀ ਵਾਹ ਬਹੁਤ ਵਧੀਆ ਸੋ ਇੱਕ ਪਾਸੋਂ ਫਿਜ਼ਿਕਸ ਵੱਜ ਰਹੀ ਹੈ ਕੰਧਾਂ 'ਚ ਇੱਧਰੋਂ ਅਕਾਊਂਟਸ ਵੱਜ ਰਹੇ ਹੈ ਰਸੋਈ 'ਚੋਂ ਨੋਨ ਮੈਡੀਕਲ ਆਉਂਦਾ ਹੈ ਜੀ ਚਲੋ ਬਹੁਤ ਵਧੀਆ ਕੀ ਸੁਣਾਓਗੇ ਮੈਂ ਇੱਕ ਸ਼ਾਇਰੀ ਛੋਟੀ ਜੀ ਸੁਣਾਉਣਾ ਚਾਹਾਂ ਓਕੇ ਸੁਣਾਓ ਜੀ ਇਰਸ਼ਾਦ ਕੀਆ ਹੈ ਕਿ ਮੁਸ਼ਕਿਲੋਂ ਸੇ ਭਾਗ ਜਾਣਾ ਆਸਾਨ ਹੋਤਾ ਹੈ ਕਿ ਮੁਸ਼ਕਿਲੋਂ ਸੇ ਭਾਗ ਜਾਣਾ ਆਸਾਨ ਹੋਤਾ ਹੈ ਹਰ ਪਹਿਲੂ ਜ਼ਿੰਦਗੀ ਕਾ ਇਮਤਿਹਾਨ ਹੋਤਾ ਹੈ ਡਰਨੇ ਵਾਲੋ ਕੇ ਹਾਥੋਂ ਮੇਂ ਕੁਛ ਨਹੀਂ ਆਤਾ ਲੜਨੇ ਵਾਲੋ ਕੇ ਕਦਮੋਂ ਮੇਂ ਜਹਾਨ ਪਹਿ ਰਹਿਤਾ ਹੈ ਚਲੋ ਬਹੁਤ ਵਧੀਆ ਬਹੁਤ ਵਧੀਆ ਥੈਂਕ ਯੂ ਸੋ ਮਚ ਤੁਹਾਡਾ ਕੀ ਨਾਂ ਜੀ ਨੈਂਸੀ ਕੀ ਪਰਫਾਰਮ ਕਰੋਗੇ ਸਿੰਗਿੰਗ ਗਾਓ ਜੀ ਗਾਓ ਵੱਜੀਆਂ ਵੇੜੇ ਵਿੱਚ ਸ਼ਹਿਨਾਈਆਂ ਸਕੀਆਂ ਡੋਲੀ ਪਾਵਨ ਆਈਆਂ ਤੀਆਂ ਜੰਮਦੀਆਂ ਹੋਣ ਪਰਾਈਆਂ ਬਿਨਾਰੋ ਬਾਬਲਾ ਵਾਹ ਜੀ ਵਾਹ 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 ਗਰੁੱਪ ਹੀ ਆ ਗਿਆ ਪੂਰਾ ਕੀ ਨਾਂ ਤੁਹਾਡਾ ਆਰਤੀ ਜੀ ਤੁਹਾਡਾ ਜੀ ਨਿਧੀ ਨਵਦੀਪ ਵਿਪਾਸ ਉਹ ਇੱਕ ਮਿੰਟ ਲੜਨਾ ਪਿਓ ਇੱਕ ਮਾਈ ਗਾ ਉਹ ਭੰਦ ਹੋ ਗਏ ਤੇ ਨੈਣਾ ਜੀ ਵਿਪਾਸ਼ਾ ਜੀ ਕੋਮਲ ਜੀ ਤੇ ਅਨਮੋਲ ਜੀ ਚਲੋ ਬਹੁਤ ਵਧੀਆ ਅਨਮੋਲ ਜੀ ਥੋੜ੍ਹੇ ਜਿਹੇ ਗੋਲ ਜੀ ਬਹੁਤ ਵਧੀਆ ਖਾਂਦੇ ਨੇ ਕੜੀ ਤੇ ਜ਼ਿਆਦਾ ਖਾਣ ਚੋਲ ਜੀ ਅਨਮੋਲ ਜੀ ਥੋੜ੍ਹੇ ਜਿਹੇ ਗੋਲ ਜੀ
बहुत बढ़िया। की परफॉर्म करोगे? डांस। डांस परफॉर्म करोगे? बहुत वधिया परफॉर्म किया बच्चिया ने, बहुत वधिया डांस ते बहुत एनर्जी, जोरदार ताड़ियां एक बार कुड़िया ली। बहुत मजा आ रहा जी एपीसोड शूट करते हुए, तो मैं पूरी उम्मीद है कि तुसी जिवें देख रहे हो तो पूरा आनंद आ रहा होगा। पर मैं हूँ ही गया, हूँ ही आऊँगा। ना ना ना, रिमोट नू हाथ ना लायो, मिलते हैं एक छोटे जे जी ब्रेक तो बाद। एक बार फिर स्वागत है, पठानकोट के रौनक लगी हुई ने, बहुत एनर्जी बच्चों के देख रहे हो, बहुत टैलेंटेड बच्चे, बहुत सियाने बच्चे और बहुत बच्चों का पहरावा भी चंगा, तो जिस गाने उत्ते डांस करते हैं वो कंटेंट भी बहुत चंगा। सो बधाई दे पात्र ने ये बच्चे, इन्हों के माँ प्यो और इन्होंने टीचर साहबान, जोरदार ताड़ियां। चलो जी हम अगले बच्चे गलबात करते हैं, आओ जी। हेलो जी, सत श्री अकाल जी। भैने की नाम थोड़ा? मनीषा हीर। मनीषा हीर, तुसी कित्थों जी? मैं गरोटे तो। अच्छा जी, ये कित्थे पैंदा है? इत्थे तीरे तो अगे। तीरा कित्थे पैंदा जी? चलो नेड़े नेड़े होगा। की सुनाओगे? मैं अपना लिखा के सुनाओ जी। सुनाओ। बंदूकां विच पौंदी जाने अथरी जी नारवे, हाय गल मुंह दे उत्ते करा नहीं ओ कीता पिछे वार वे, हो अड़ब जी कुड़ी नाल महंगी पैणी यारी, अड़ब जी कुड़ी नाल महंगी पैणी यारी, उतो चाज जटी दे मुँह दसे जाने नहीं, ओ इक वीरियां दे वांगो वैल पुना रख दी, दूजा नखरे जटी दे तेथो पट्टे जाने नहीं, इक वीरियां दे वांगो वैल पुना रख दी, दूजा नखरे जटी दे तेथो पट्टे जाने नहीं। थैंक यू सो मच बाबा, तुहाडी कलम नूं भाग लावे, बहुत सोहना लिखते हो, अगे भी लिखते रहो, वाहेगुरु सानू तरक्कियां दे। थैंक यू सो मच, थैंक यू सो मच, गॉड ब्लेस यू, गॉड ब्लेस। आओ जी, की नाम है थोड़ा? सर नेहा शर्मा। अच्छा जी, कितों बिलोंग करते हो? सर इतों ही, पठानकोट तो ही। अच्छा, इधर प्रिंसिपल मैम का कमरा जी। सर उस तो पीछे। अच्छा, उस तो पिछले बने फिर तो तुम प्रिंसिपल मैम के गुआंढी हो? ऑफिस के। हाँ जी सर। बहुत वधिया, कौन कौन है जी परिवार च? सर मम्मी पापा भैया और मैं। सब ठीक ठाक? हाँ जी सर। पापा की करते हैं? सर पापा गवर्नमेंट जॉब करते हैं। बहुत वधिया। ते मदर जी? मम्मी हाउसवाइफ। चलो सारे ठीक ठाक? हाँ जी सर, सब ठीक ठाक। की थोड़ा की शौक की ने, हॉबीज की ने, फ्री टाइम की करते होने हो? सर कुकिंग। अच्छा, केड़ी सब तो वधिया डिश थोनू ऐ लगदा भी जे मैं आ बना दा मेरे इस तो कढ़ाई पनीर? कढ़ाई पनीर तो स्वाद कोई नहीं बना सकदा। यस सर। थोड़े तो स्वाद? यस सर। सर टीचिंग? हां जी टीचिंग तो होगी। अच्छा, एक टीचिंग ते कुकिंग। ओके ओके, टीचर बनना चाहते हो? यस सर। ओके चलो बहुत वधिया। केड़े सब्जेक्ट दे? सर मैथमेटिक मेजर सब्जेक्ट। मैथ दे? यस सर। अपना इत्थे केड़े केड़े सब्जेक्ट रखे तुसी? इत्थे सर मेरी ग्रेजुएशन विद मैथ्स सीगी, सिंपल बीए विद मैथ्स। ओके जी। सपोज करो भी मैं वो जवाक हां कि घर दा ने ट्यूशन रखा दी थोड़े को? हां जी सर। तुसी मैथ वाले मैम होगे? हां जी सर। ਤੇ ਜਿਹੜੇ ਤੁਹਾਡੇ ਫਾਦਰ ਸਾਹਿਬ ਨੇ? ਹਾਂਜੀ ਸਰ। ਉਹ ਮੇਰੇ ਫਾਦਰ ਸਾਹਿਬ ਦੇ ਵਧੀਆ ਫਰੈਂਡ ਸੀ। ਮੇਰੇ ਫਾਦਰ ਸਾਹਿਬ ਨੇ ਤੁਹਾਡੇ ਫਾਦਰ ਸਾਹਿਬ ਨੂੰ ਕਿਹਾ ਵੀ ਪਲੀਜ਼ ਬੱਚੇ ਨੂੰ ਕਹਿ ਕੇ ਸਾਡੇ ਮੁੰਡੇ ਨੂੰ ਪੜ੍ਹਾ ਦਿਆ ਕਰੋ ਜੀ, ਮੈਡਮ ਬਹੁਤ ਵਧੀਆ ਪੜ੍ਹਾਉਂਦੇ ਨੇ। ਹਾਂਜੀ ਸਰ। ਤੇ ਮੈਂ ਹੈਗਾ ਲਾ ਲਓ ਵੀ ਤੁਸੀਂ ਸੱਤਵੀਂ ਅੱਠਵੀਂ ਦਾ ਜਵਾਕ? ਹਾਂਜੀ ਸਰ। ਥੋੜ੍ਹਾ ਸ਼ਰਾਰਤੀ ਜਵਾਂਗਾ, ਤੁਸੀਂ ਮੇਰੇ ਤੋਂ ਵੱਡੇ ਹੋ, ਤੁਸੀਂ ਇੱਕ ਆਲਰੇਡੀ ਟੀਚਰ ਬਣ ਚੁੱਕੇ ਹੋ। ਹਾਂਜੀ ਸਰ। ਠੀਕ ਹੈ ਜੀ, ਤੁਸੀਂ ਮੇਰੇ ਸਕੂਲ ਦੇ ਟੀਚਰ ਵੀ ਹੋ, ਪਲੱਸ ਮੈਂ ਟਿਊਸ਼ਨ ਤੁਹਾਡੇ ਕੋਲ ਪੜ੍ਹਨ ਆ ਰਿਹਾ, ਛੋਟਾ ਜੈਕਟ ਕਰਾਂਗੇ, ਦੇਖਦੇ ਹਾਂ ਤੁਸੀਂ ਕਿੱਦਾਂ ਪੜ੍ਹਾਉਂਦੇ ਹੋ। ਠੀਕ ਹੈ ਸਰ, ਆਪਨੇ ਮੈਂ ਆਈ ਕਮ ਇਨ ਵੀ ਬੋਲ? ਮੈਂ ਬੋਲੂੰਗਾ ਜੀ, ਮੈਂ ਬੋਲੂੰਗਾ। ਐਂ ਨਹੀਂ ਕਰਦੇ, ਐਂ ਨਹੀਂ ਕਰਦੇ, ਸਾਡੇ ਨੇ ਐਂ ਕਰਦੇ ਸੀ।
ਤੁਹਾਡੇ ਵੀ ਕਰਦੇ ਹੋਣੇ ਕਿ ਸਿੱਧੇ ਕਹਿਣਾ ਤੇ ਮੈਂ ਮੇਕ ਅਮਨ ਆ ਜਾ ਸਰ ਉਹ ਮੈਡਮ ਅੱਗੇ ਬੋਲੇ ਨਾ ਜਾਣਾ ਸਰ ਨਹੀਂ ਕਹਿਣਾ ਮੈਨੂੰ ਰਵਨੀਤ ਕਹਿਣਾ ਤੁਸੀਂ ਠੀਕ ਹੈ ਜੀ ਨਹੀਂ ਸਰ ਨਹੀਂ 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 ਮੈਂ ਸਟੂਡੈਂਟ ਹਾਂ ਜੀ ਕੋਈ ਚੱਕਰ ਨਹੀਂ ਹੈਗਾ ਸਰ ਮੈਂ ਤੁਹਾਨੂੰ ਨਹੀਂ ਪੜਾ ਸਕਦੀ ਮੈਂ ਮੈਨਾਂ ਦਾ ਲੈ ਗਿਆ ਮੈਂ ਤੁਸੀਂ ਪੜਾ ਚਲੋ ਕੋਈ ਨਹੀਂ ਐਨੀ ਕੀ ਕੀ ਪਰਫਾਰਮ ਕਰੋਗੇ ਸਰ ਮੈਂ ਤੁਹਾਡੇ ਕੋਲੋਂ ਸੌਂਗ ਸੁਣਨਾ ਚਾਹਨੀ ਹੈ ਝਾਂਜਰ ਸੋਹਣਿਆ ਵੇ ਗੁੱਸਾ ਤੇਰਾ ਨੱਕ ਤੋਂ ਨਹੀਂ ਗਿਰਦਾ ਹਾਏ ਉਂਝ ਤਾਂ ਤੂੰ ਗਲੇ ਵਿੱਚ ਚਾਂਦੀ ਪਾਈ ਫਿਰਦਾ ਵੇ ਦਿਲ ਬੜਾ ਕਰੇ ਨਾਰਦਾ ਤੇਰੇ ਨਾਲ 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 ਚੱਲਾਂ ਵੇ ਝਾਂਜਰ ਗਵਾਚਗੀ ਮੇਰੀ ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੱਲਾਂ ਵੇ ਝਾਂਜਰ ਗਵਾਚਗੀ ਮੇਰੀ ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੱਲਾਂ ਕੀ ਨਾਂ ਜੀ ਤੁਹਾਡਾ ਦਾਮਿਨੀ ਦਾਮਿਨੀ ਜੀ ਹਾਂਜੀ ਕੀ ਸ਼ੌਂਕ ਨੇ ਤੁਹਾਡੇ ਸ਼ੌਂਕ ਸ਼ਾਇਰੀ ਬੋਲ ਲੈਂਦੀ ਆ ਅੱਛਾ ਸਰ ਸਭ ਤੋਂ ਪਹਿਲਾਂ ਮੈਂ ਤੁਹਾਡੀ ਬਹੁਤ ਵੱਡੀ ਫੈਨ ਆ ਥੈਂਕ ਯੂ ਠੀਕ ਹੈ ਮੇਰੇ ਫੈਮਿਲੀ ਮੈਂਬਰਸ ਵੀ ਤੁਹਾਡੇ ਬਹੁਤ ਵੱਡੇ ਫੈਨ ਆ ਨਾ ਤੁਸੀਂ ਹੈਲੋ ਬੋਲ ਦੋ ਸਾਰਿਆਂ ਨੂੰ ਤੁਸੀਂ ਐਦਾਂ ਹੀ ਕਿਹਾ ਸੀ ਵੀ ਐਦਾਂ ਹੀ ਬੋਲਣਾ ਵੀ ਜੋਸ਼ ਨਾਲ ਹੈਲੋ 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 ਜੀ ਕੌਣ ਕੌਣ ਹੈ ਘਰ 'ਚ ਮੰਮਾ ਵਾਹ ਜੀ ਵਾਹ ਆਂਟੀ ਜੀ ਸਤਿ ਸ਼੍ਰੀ ਅਕਾਲ ਅੰਕਲ ਜੀ ਪੈਰੀ ਪੈਣਾ ਜੀ ਬ੍ਰਦਰ ਹੈ ਚਾਚੀ ਚਾਚੀ ਵਾਹ ਜੀ ਵਾਹ ਚਾਚਾ ਜੀ ਚਾਚੀ ਜੀ ਬੱਲੇ ਬੱਲੇ ਉਹ ਭਰਾ ਬੈਠਾ ਬੱਲੇ ਬੱਲੇ ਹੋਰ ਕੋਈ ਰਹਿ ਗਿਆ ਹੋਵੇ ਜੀ ਹਾਂਜੀ ਰਿਸ਼ਤੇਦਾਰਾਂ ਨੂੰ ਵੀ ਕਰ ਦੋ ਸਾਰੇ ਵੀ ਰਿਸ਼ਤੇਦਾਰ ਜੀ ਜਿੱਥੇ ਜਿੱਥੇ ਵੀ ਬੈਠੇ ਨੇ ਬੱਲੇ ਬੱਲੇ ਹੋ ਗਏ ਜੀ ਤੁਹਾਡੇ ਆਸ਼ੀਰਵਾਦ ਨਾਲ ਹੀ ਇਹ ਕੰਮ ਥੈਂਕ ਯੂ ਸੋ ਮਚ ਹਾਂਜੀ ਠੀਕ ਹੈ ਜੀ ਐਂਕਾ ਥੋੜੀਆਂ ਥੱਲੇ ਲਾ ਲਓ ਲੈ ਲੈ ਕਿਉਂਕਿ ਸਾਰੇ ਧੁੱਪ ਵਿੱਚ ਤੁਸੀਂ ਐਂਕਾ ਪਾ ਕੇ ਖੜੋਤੇ ਹੋ ਸਾਨੂੰ ਵੀ ਗਰਮੀ ਲੱਗ ਰਹੀ ਹੈ ਨਹੀਂ ਇਹ ਠੰਡ ਤਾਂ ਨਹੀਂ ਦਿੰਦੇ ਕੋਈ ਆ ਲਾ ਲਈਆਂ ਜੀ ਐਂਕਾ ਇਹ ਖਬਰਦਾਰ ਜੇ ਲੱਗੀਆਂ ਮੈਂ ਕਹਿਤਾ ਜੀ ਇਹਨਾਂ ਨੂੰ ਹਾਂਜੀ ਹਾਂਜੀ ਬਿਲਕੁਲ ਨਹੀਂ ਲੱਗਣੀ ਹੈਗੀਆਂ ਤੈਨੂੰ ਸ਼ਰਮ ਨਹੀਂ ਆਉਂਦੀ ਮੇਰੀ ਅੱਖਾਂ 'ਚ ਲੱਗ ਜਾਂਦੀਆਂ ਤੈਨੂੰ ਡਾਂਟਦਾ ਕੁੜੀ ਨੇ ਹਾਂ ਮਾਰੋ ਦਬ ਗਾਲ ਕੱਢ ਤੈਨੂੰ ਦਬ ਕਹੋ ਲਾ ਦੀਆਂ ਜੀ ਆਪਾਂ ਐਣਕਾਂ ਚਲੋ ਥੈਂਕ ਯੂ ਸੋ ਮਚ ਕੁਝ ਸੁਣਾਉਣਾ ਹੋਵੇ ਹਾਂਜੀ ਮੈਂ ਮਾਂ ਤੇ ਇੱਕ ਪੋਇਟਰੀ ਬੋਲਣਾ ਚਾਹਾਂਗੀ ਹਾਂਜੀ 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 ਤਰੱਕੀਆਂ ਕਰ ਜਾਵਾਂ ਤੂੰ ਤਰੱਕੀ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਸਾਡੀਆਂ ਤਾਂ ਐਣਕਾਂ ਲਵਾ ਲਈਆਂ ਤੁਸੀਂ ਸਾਡੀਆਂ ਐਣਕਾਂ ਲਵਾ ਕੇ ਕਿਵੇਂ ਸ਼ਾਇਰੀ ਬੋਲੋਗੇ ਹਾਂਜੀ ਹਾਂਜੀ ਇੱਦਾਂ ਹੀ ਹੈ ਚਲੋ ਕੋਈ ਨਹੀਂ ਸੁਣਾਓ ਜੀ ਸੁਣਾਓ ਤਰੱਕੀਆਂ ਕਰ ਜਾਵਾਂ ਪਾਪ ਸਾਗਰਾਂ ਤੋਂ ਤਰ ਜਾਵਾਂ ਨਾ ਹੁਣ ਤੈਨੂੰ ਕੁਛ ਕਿਹਾ ਤੁਸੀਂ ਹਾਂ ਕੀਤਾ ਇਹ ਯਾਰ ਹੁਣ ਬੰਦਾ ਬੋਲੇ ਵੀ ਨਾ ਹੁਣ ਇਹਨੇ ਕਹਿਣਾ ਵੀ ਤੁਸੀਂ ਐਣਕਾਂ ਵੀ ਲਾ ਦੋ ਹੁਣ ਤੁਸੀਂ ਬੋਲਣਾ ਵੀ ਨਹੀਂ ਚਲੋ ਚਲੋ ਹਾਸਾ ਬਣਾਉਂਦਾ ਵੇ ਤੁਹਾਨੂੰ ਦੇ ਕੈਸੇ ਨਾ ਹੱਸੇ ਚ ਬਹੁਤ ਮਾਹਿਰ ਆ ਪਰ ਨਾ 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 ਮੈਂ ਉਧਰ ਕੁ ਕਰਨਾ ਤੁਸੀਂ ਸੁਣੋ ਧਿਆਨ ਨਾਲ ਜੀ ਰਿਸ਼ਤੇਦਾਰ ਜੀ ਸਾਰੇ ਨਾਲ ਸੁਣ ਲਓ ਹਾਂਜੀ ਤਰੱਕੀਆਂ ਕਰ ਜਾਵਾਂ ਪਾਪ ਸਾਗਰਾਂ ਤੋਂ ਤਰ ਜਾਵਾਂ ਐਸਾ ਨਾਮ ਮੈਂ ਕਮਾ ਲਵਾਂ ਐਣਕਾ ਲਾ ਲਾਂ ਨਹੀਂ ਨਹੀਂ ਰਹਿ ਕੀ ਪਤਾ ਐਣਕਾ ਲਾ ਲਾਂ ਕੀ ਪਤਾ ਸ਼ਾਇਰੀ ਆ ਜਾਏ ਭੁੱਲ ਗਈ ਹੁਣ ਤਾਂ ਹੁਣ ਭੁੱਲ ਗਈ ਹੈ ਸ਼ਾਇਰੀ ਭੁੱਲ ਗਈ ਹੈ ਮੈਂ ਤਾਂ ਐਣਕਾ ਲਾ ਕੇ ਰੱਖਦਾ ਹਾਂਜੀ ਹਾਂਜੀ ਵੀ ਮੇਰੀਆਂ ਅੱਖਾਂ ਉਹ ਜੀਆਂ ਸ਼ਾਇਰੀ ਸ਼ੋਰੀ ਭੁੱਲ ਜਾਂਦੀ ਗੋਡ ਬਲੈਸ ਯੂ ਗੋਡ ਬਲੈਸ ਯੂ ਥੈਂਕ ਯੂ ਸੋ ਮਚ ਐਣਕਾ ਹੀ ਠੀਕ ਹੈ ਮੇਰੀਆਂ ਬਹੁਤ ਸੋਹਣਾ ਪਹਿਰਾਵਾ ਬਹੁਤ ਸੋਹਣਾ ਕੀ ਨਾਮ ਹੈ ਤੁਹਾਡਾ ਇੰਦਰ ਕੌਰ ਸਤਿ ਸ਼੍ਰੀ ਅਕਾਲ ਸਰ ਜੀ ਸਤਿ ਸ਼੍ਰੀ ਅਕਾਲ ਜੀ ਇੰਦਰ ਜੀ ਸਤਿ ਸ਼੍ਰੀ ਅਕਾਲ ਤੁਹਾਡਾ ਕੀ ਨਾਮ ਜੀ ਸਤਿ ਸ਼੍ਰੀ ਅਕਾਲ ਸਰ ਮਹਿਮਾ ਦੇਵੀ ਮਨੀ ਮਾ ਜੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਸਾਕਸ਼ੀ ਸਾਕਸ਼ੀ ਜੀ ਸਤਿ ਸ਼੍ਰੀ ਅਕਾਲ ਸਰ ਮੇਰਾ ਨਾਮ ਅਮਨਦੀਪ ਕੌਰ ਹੈ ਸਤਿ ਸ਼੍ਰੀ ਅਕਾਲ ਜੀ ਕੀ ਪਰਫਾਰਮ ਕਰੋਗੇ ਭੰਗੜਾ ਜੀ ਹਾਂਜੀ
ਸੋ ਬੱਚਿਆਂ ਨੇ ਤੁਸੀਂ ਭੰਗੜਾ ਪਹਿਲਾਂ ਵੀ ਦੇਖਿਆ ਸੀ, ਹੁਣ ਵੀ ਦੇਖਿਆ, ਬਹੁਤ ਟੈਲੈਂਟਡ ਬੱਚੇ, ਬਹੁਤ ਸਿਆਣੇ ਬੱਚੇ ਔਰ ਬਹੁਤ ਜੋਸ਼, ਬਹੁਤ ਐਨਰਜੀ। ਹੁਣ ਵਕਤ ਹੈ ਇੱਕ ਛੋਟੇ ਜਿਹੇ ਬ੍ਰੇਕ ਦਾ। ਨਾ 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 ਨਾ, ਕਿਤੇ ਨਹੀਂ ਜਾਣਾ, ਮੈਂ ਹੁਣੇ ਜਾਊਂਗਾ, ਫਿਰ ਹੁਣੇ ਆਊਂਗਾ, ਮਿਲਦੇ ਹਾਂ ਇੱਕ ਛੋਟੇ ਜਿਹੇ। ਚਲੋ ਜੀ, ਵੈਲਕਮ ਬੈਕ ਆਫਟਰ ਦਾ ਸ਼ੋਰਟ ਬ੍ਰੇਕ। ਬਹੁਤ ਤੁਸੀਂ ਦੇਖਿਆ ਬੱਚਿਆਂ ਦਾ ਜਲਵਾ, ਬੱਚਿਆਂ ਦਾ ਟੈਲੈਂਟ। ਹੁਣ ਇਹਨਾਂ ਨੂੰ ਪੜ੍ਹਾਉਣ ਵਾਲੇ, ਇਹਨਾਂ ਨੂੰ ਸਹੀ ਰਾਹ 'ਤੇ ਪਾਉਣ ਵਾਲੇ ਇੱਥੋਂ ਦੇ ਫੈਕਲਟੀ ਮੈਂਬਰਸ, ਇੱਥੋਂ ਦੇ ਟੀਚਰ ਸਾਹਿਬਾਨ, ਪ੍ਰਿੰਸੀਪਲ ਮੈਮ ਮੇਰੇ ਨਾਲ ਨੇ ਇਸ ਕਾਲਜ ਦੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ ਬੱਚਿਆਂ ਦੇ ਵਿੱਚ ਟੈਲੈਂਟ ਹੈ ਜੀ। ਥੈਂਕ ਯੂ ਸੋ ਮਚ। ਬਹੁਤ ਹੋਣਹਾਰ ਨੇ ਬੱਚੇ, ਬਹੁਤ ਡਿਸਿਪਲਿਨਡ ਨੇ ਔਰ ਬਹੁਤ ਟੈਲੈਂਟ ਹੈ ਜੀ। ਤੁਸੀਂ ਵਧਾਈ ਦੇ ਪਾਤਰ ਹੋ ਜੀ। ਥੈਂਕ ਯੂ। ਤੁਸੀਂ ਬਤੌਰ ਪ੍ਰਿੰਸੀਪਲ ਮੈਮ ਕਦੋਂ ਇਸ ਕਾਲਜ ਨੂੰ ਜੁਆਇਨ ਕੀਤਾ ਜੀ? ਮੈਂ 1992 'ਚ ਜੁਆਇਨ ਕੀਤਾ ਸੀ ਐਜ਼ ਏ ਲੈਕਚਰਰ ਇਨ ਪੰਜਾਬੀ। ਅੱਛਾ, ਪੰਜਾਬੀ ਦੇ। ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਜੀ। ਸੋ ਉਸ ਤੋਂ ਬਾਅਦ 2004 ਵਿੱਚ ਪ੍ਰਿੰਸੀਪਲ ਬਣੀ ਮੈਂ। ਓਕੇ ਜੀ। ਸਟਿਲ ਬਣੀ ਬਣੀ ਆ ਬਸ। ਕਿੱਦਾਂ ਦਾ ਰਿਹਾ ਜੀ ਇਹ ਸਫ਼ਰ? ਸਫ਼ਰ ਬਹੁਤ ਵਧੀਆ ਰਿਹਾ ਜੀ। ਇਹ ਕਾਲਜ ਪਹਿਲਾਂ ਬੜਾ ਛੋਟਾ ਜਿਹਾ ਕਾਲਜ ਸੀ, ਬਟ ਮੈਨੇਜਮੈਂਟ ਨੇ ਬੜੀ ਹਿੰਮਤ ਕੀਤੀ ਕਿ ਗਰੀਬ ਘਰਾਂ ਦੇ ਬੱਚੇ ਨਹੀਂ ਸੀ ਪੜ੍ਹ ਪਾਉਂਦੇ, ਬਾਕੀ ਕਾਲਜਾਂ 'ਚ ਫੀਸ ਜ਼ਿਆਦਾ ਸੀ, ਘੱਟ ਫੀਸ ਦੇ ਲਈ ਇਹ ਕਾਲਜ ਖੋਲ੍ਹਿਆ ਗਰੀਬ ਬੱਚਿਆਂ ਦੇ ਲਈ। ਥੈਂਕ ਯੂ ਸੋ ਮਚ ਮੈਮ, ਬਹੁਤ ਵਧੀਆ ਲੱਗਿਆ ਗੱਲਬਾਤ ਕੀਤੀ। ਕੁਝ ਯੂਥ ਨੂੰ ਸੁਨੇਹਾ ਜੀ? ਜ਼ਿੰਦਗੀ ਵਿੱਚ ਅੱਗੇ ਵਧਣਾ ਹੈ ਅਤੇ ਆਪਣੇ ਜੋ ਟੀਚਰ ਸਾਹਿਬਾਨ ਨੇ ਇਹਨਾਂ ਦੀ ਇੱਜ਼ਤ ਪੂਰੀ ਕਰੋ, ਪੇਰੈਂਟਸ ਦੀ ਇੱਜ਼ਤ ਪੂਰੀ ਕਰੋ ਔਰ ਡਿਸਿਪਲਿਨ ਵਿੱਚ ਰਹਿਣਾ ਸਿੱਖੋ। ਰਾਮ ਜੀ ਦਾ ਮੰਦਿਰ ਵੀ ਹੈ ਕਾਲਜ ਵਿੱਚ, ਰਾਮ ਜੀ ਦੀ ਮਿਹਰ ਇਹਨਾਂ 'ਤੇ ਹਮੇਸ਼ਾ ਬਣੀ ਰਹੇ। ਥੈਂਕ ਯੂ ਸੋ ਮਚ ਮੈਮ। ਥੈਂਕ ਯੂ ਸੋ ਮਚ ਮੈਮ। ਨਮਸਕਾਰ, ਤੁਹਾਡਾ ਸ਼ੁਭ ਨਾਮ ਜੀ? ਸੰਗੀਤਾ। ਸੰਗੀਤਾ ਮੈਮ, ਹਾਂਜੀ, ਤੁਸੀਂ ਬਤੌਰ ਕੀ ਸੇਵਾ ਨਿਭਾ ਰਹੇ ਹੋ ਜੀ? ਬਤੌਰ ਸਰ ਮੈਂ ਇੰਗਲਿਸ਼ ਦਾ ਵੀ ਲੈ ਰਹੀ ਹਾਂ ਔਰ ਮਿਊਜ਼ਿਕ ਦਾ ਵੀ ਲੈ ਰਹੀ ਹਾਂ। ਵਾਹ ਜੀ ਵਾਹ, ਜੇ ਸੰਗੀਤ ਦੇ ਨਾਲ ਜੁੜੇ ਹੋ ਹਾਂਜੀ ਤਾਂ ਅਸੀਂ ਕੁਝ ਨਾ ਕੁਝ ਸੁਣਨਾ ਚਾਹਾਂਗੇ, ਤੁਹਾਡੀ ਜੇ ਇਜਾਜ਼ਤ ਹੋਵੇ ਤੁਸੀਂ ਸੁਣਾ ਦਿਓ। ਪਿੱਛੇ ਪਿੱਛੇ ਆਉਂਦਾ ਮੇਰੀ ਚੱਲ ਵੇਂਦਾ ਆਈ, ਪਿੱਛੇ ਪਿੱਛੇ ਆਉਂਦਾ ਮੇਰੀ ਚੱਲ ਵੇਂਦਾ ਆਈ, ਨਿਗਵਾਲਿਆ ਦੇਖਦਾ ਆਈ ਵੇ, ਮੇਰਾ ਲੌਂਗ ਵਾਚਾ ਨਿਗਾ ਮਾਰਦਾ ਆਈ ਵੇ, ਮੇਰਾ ਲੌਂਗ ਵਾਚਾ ਕਾਲੀ ਕਾਲੀ ਆਈ ਸੀ ਮੈਂ ਟਾਲੀਆਂ ਦੇ ਇੱਟ ਦੀ, ਕੰਡਿਆ ਸੀ ਕੁੰਡ ਮੈਂ ਆਵਾਜ਼ ਸੁਣ ਜੇਠ ਦੀ, ਆਵਾਜ਼ ਸੁਣ ਜੇਠ ਦੀ, ਮੈਨੂੰ ਸ਼ੱਕ ਪੈਂਦਾ ਮੇਰੇ ਨੱਕ ਚੋਂ ਭੜਕ ਕੇ, ਮੈਨੂੰ ਸ਼ੱਕ ਪੈਂਦਾ ਮੇਰੇ ਨੱਕ ਚੋਂ ਭੜਕ, ਡਿੱਗ ਪਿਆ ਨਾ ਡੂੰਘੀ ਖਾਈ ਵੇ, ਮੇਰਾ ਲੌਂਗ ਵਾਚਾ ਨਿਗਾ ਮਾਰਦਾ ਆਈ ਵੇ, ਮੇਰਾ ਲੌਂਗ ਵਾਚਾ। ਮੈਮ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਕੀ ਨਾਮ ਜੀ ਮੈਮ? ਮੇਰਾ ਡਾਕਟਰ ਪੰਕਜ ਸ਼ਮਾਲਾ। ਅੱਛਾ ਜੀ, ਤੇ ਤੁਸੀਂ ਬਤੌਰ ਕੀ ਸੇਵਾ ਨਿਭਾ ਰਹੇ ਹੋ ਜੀ? ਮੈਂ ਤੇ ਫੀ ਕਲਰਕ ਆ। ਅੱਛਾ ਜੀ, ਹਾਂਜੀ। ਪਰਿਵਾਰ 'ਚ ਕੌਣ ਕੌਣ ਤੁਹਾਡੇ? ਇੱਕ ਛੋਟੀ ਸਿਸਟਰ ਹੈ, ਮੈਰਿਡ ਹੈ, ਬ੍ਰਦਰ ਹੈ, ਮੈਰਿਡ। ਵਾਹਿਗੁਰੂ, ਸਾਰੇ ਠੀਕ ਠਾਕ? ਸਭ ਠੀਕ ਠਾਕ। ਸਾਰੇ ਚੜ੍ਹਦੀ ਕਲਾ 'ਚ? ਬਿਲਕੁਲ। ਤੁਹਾਡੀ ਸਮਾਈਲ ਬਹੁਤ ਪਿਆਰੀ ਹੈ, ਪਰਮਾਤਮਾ ਤੁਹਾਨੂੰ ਖੁਸ਼ ਰੱਖੇ। ਥੈਂਕ ਯੂ ਵੈਰੀ ਮੱਚ। ਕੁਝ ਵੀ ਪਰਫਾਰਮ ਕਰੋ ਜੀ, ਮੈਨੂੰ ਪ੍ਰਿੰਸੀਪਲ ਮੈਮ ਕਹਿ ਰਹੇ ਨੇ ਕਿ ਬਹੁਤ ਐਕਟਿਵ ਨੇ। ਵੈਸੇ MH ਵਾਲਿਆਂ ਨੇ ਕਿਹੜਾ ਮੈਨੂੰ ਸੱਦਿਆ, ਮੈਡਮ ਦਾ ਹੀ ਸਿਰ ਮੱਥੇ ਆ ਕਹਿਣਾ, ਸਿੱਧੀ ਗੱਲ ਹੈ। ਜੇ ਇਹੋ ਜਿਹੀ ਗੱਲ ਹੁੰਦੀ ਸੂਟ ਸੋਹਣਾ ਪਾ ਕੇ ਆਉਂਦੀ, ਕਿਤੇ ਪਾਰਲਰ ਤੋਂ ਹੋ ਕੇ ਆਉਂਦੀ, ਉਹ ਤਾਂ ਹੋਇਆ। ਵੈਸੇ ਮੈਨੂੰ ਪਤਾ ਮੈਂ ਬਹੁਤ ਸੋਹਣੀ ਹਾਂ, ਹਾਂਜੀ ਹਾਂਜੀ, ਪਰ ਤੁਹਾਡੀਆਂ ਅੱਖਾਂ 'ਚ ਫਰਕ ਸੀ, ਸਵੇਰ ਦੀ ਮੈਂ ਲੱਭੀ ਨਾ, ਸਵੇਰ ਦੀ ਮੈਂ ਹੀ ਨਹੀਂ ਲੱਭੀ, ਦੇਖੋ ਪੂਰੇ ਕਾਲਜ ਦੇ ਵਿੱਚ। ਮੈਡਮ ਥੈਂਕ ਯੂ ਟਾਈਮ ਦੇਣ ਵਾਸਤੇ। ਤੁਹਾਨੂੰ ਸਾਰਿਆਂ ਨੂੰ ਪਤਾ ਅੱਜ ਕੱਲ੍ਹ ਸਾਰੇ ਸਾਰੀ ਰਾਤ ਬੱਚੇ ਮੋਬਾਈਲ 'ਤੇ ਲੱਗੇ ਰਹਿੰਦੇ ਆ, ਸਵੇਰੇ ਉੱਠਦੇ ਨਹੀਂ। ਵੈਸੇ ਮੈਂ ਲੱਗੀ ਨਹੀਂ ਰਹਿੰਦੀ, ਪਰ ਮੈਂ ਵੈਸੇ ਹੀ ਨਹੀਂ ਉੱਠਦੀ, ਅਤੇ ਉਹ ਮੈਂ ਤੁਹਾਨੂੰ ਦੱਸਾਂਗੀ ਕਿ ਉਹ ਕੀ ਕਰਦੇ ਆ ਕਿ ਜਿਹੜੇ ਜਿਹੜੇ ਸਵੇਰੇ ਉੱਠਦੇ ਨਹੀਂ ਨਿਆਣੇ, ਅਤੇ ਨਿਆਣੇ ਕੀ ਤੁਹਾਡੇ ਵਰਗਾ, ਮਾਂ ਕਿੱਦਾਂ ਕਲਪਦੀ ਹੈ ਬਾਹਰ। ਬਿਲਕੁਲ, ਮੈਂ ਥੋੜ੍ਹਾ ਜਿਹਾ ਇਹਨੂੰ ਲੈਂਗੁਏਜ ਟਵਿਸਟ ਦੇਵਾਂਗੀ, ਮੈਂ ਡੋਗਰੀ 'ਚ ਬੋਲਾਂਗੀ, ਠੀਕ ਹੈ? ਅਤੇ ਇੱਕ ਮਾਂ ਮੈਂ ਸਵੇਰੇ ਆਵਾਜ਼ਾਂ ਮਾਰਦੀ ਪਈ ਆ, ਨਾ ਰਾਜਾ ਬੈਠਾ ਉੱਠੀਆਂ ਹੁਣ, ਨਾ ਕੁੜੇ ਬੜੇ ਦੇ, ਨਾ ਮਰੀ ਜਾਣੀ ਮਾਂ ਚੀਕੇ ਮਾਰੀ ਮਾਰੀ ਮੜੇ, ਨਾ ਖੰਗਾ ਸੁਗੀ ਆਇਆ, ਤੂੰ ਪਿਓ ਦਾ ਪੁੱਤਰ ਬਾਹਰ ਨਹੀਂ ਨਿਕਲਿਆ, ਨੀ ਤੂੰ ਵੀ ਦੱਸਿਆ ਤੇ ਮਾਂ ਗੀ ਵੀ ਦੇਈ ਉਹਨੂੰ ਦਰਸ਼ਨ, ਪਿਓ ਕੱਲ੍ਹ ਪਤਾ ਚਲੀ ਆ ਮੋਆ, ਆਹ ਜਿਹੜੀ ਫਿਟ ਫਿਟੀਆ ਪਿਓ ਨੇ ਲੱਖ ਰੁਪਏ ਦੀ ਲਈ ਹੈ ਦਿੱਤੀ ਦੀ, ਕਿਤੇ ਕਿਤੇ ਮਾਂ ਪਿਓ ਗੀ ਵੀ ਛੱਡੀ ਆਇਆ ਕਰ ਬੱਸ ਸਟੈਂਡ 'ਤੇ, ਮੇਰਾ ਪੁੱਤਰ ਮੀ ਦੱਸਕ ਸਾਰੀ ਸਾਰੀ ਰਾਤ ਕਿੱਥੇ ਡਿਊਟੀ ਦਿੰਦਾ ਰਹਿੰਦਾ, ਨਾ ਉਹਦੀ ਤੋਤਰੀ ਜਾਨੂ ਜਿਹੜੀ ਤੂੰ ਕੀ ਆਖਦੀ, ਜਾਨੂ ਨੇ ਥਾਣਾ ਥਾਇਆ ਨਾ ਮਰੀ ਜਾਣਿਆ, ਮਾਂ ਜੀ ਵੀ ਕਿਤੇ ਪੁੱਛ ਲਿਆ ਕਰ ਮਾਂ ਨੇ ਕੁਛ ਖਾਧਾ ਕਿ ਨਹੀਂ ਖਾਧਾ, ਨਾ ਉਹਦੀ ਜਿਹੜੀ ਤੋਤਰੀ ਜਾਨੂ ਹੈ ਨਾ ਉਸੀ ਮੀਂਹ ਦੱਸਣੀ ਆ, ਨਾ ਬਗੈਰ ਖਾਧੇ ਪਤਾ ਇੱਦਾਂ ਪੁਸ਼ਕੜਾ ਹੋਈ ਇਹਦਾ ਮੋਆ, ਮਮਾ ਸ਼ੀ ਇਜ਼ ਵੈਰੀ ਨਾਈਸ, ਸ਼ੀ ਇਜ਼ ਲਵ ਡੋਗ, ਹਾਂ
ਸ਼ੀ ਲਵਸ ਡੌਗ ਇਹ ਤੂੰ ਗੱਲ ਖਰੀ ਕੀਤੀ ਪਰ ਕੁੱਤੇ ਕੀ ਕਹਿੰਦੇ ਜੁੜੀ ਦੀ ਹੈ ਹੈਂ ਤੂੰ ਕੀ ਆਖਿਆ ਕਰਦਾ ਸੀਗਾ ਮੰਮਾ ਕੁੱਤਾ ਰੱਖ ਲੈਤੇ ਹੈ ਕਿ ਲੋੜ ਪਈ ਦੀ ਹੈ ਮਾਂ ਥੋੜ੍ਹਾ ਜਿਹਾ ਕੰਮ ਆਖੇ ਤੇ ਵੱਡਣ ਕੀ ਪੈਂਦਾ ਤੂੰ ਕੁੱਤਾ ਹੀ ਤਾਂ ਆਇਆ ਤਾਂ ਤੁਸੀਂ ਅਜੇ ਕਰ ਲਿਆ ਥੈਂਕ ਯੂ ਸੋ ਮਚ ਮੈਮ ਥੈਂਕ ਯੂ ਸੋ ਮਚ ਜ਼ੋਰਦਾਰ ਤਾੜੀਆਂ ਕਰਨੇ ਅੱਛਾ ਇਦਾਂ ਜਾ ਕੇ ਖੜੇ ਹੋ ਗਏ ਜਿਵੇਂ ਕੁਛ ਕੀਤਾ ਨਹੀਂ ਹੁੰਦਾ ਬਹੁਤ ਵਧੀਆ ਮੇਲਾ ਲੁੱਟ ਲਿਆ ਤੁਸੀਂ ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ ਇੱਧਰ ਮੈਮ ਰਹਿ ਗਏ ਸੀ ਸਤਿ ਸ਼੍ਰੀ ਅਕਾਲ ਜੀ ਮੈਮ ਸਤਿ ਸ਼੍ਰੀ ਅਕਾਲ ਸਰ ਤੁਹਾਡਾ ਕੀ ਨਾਮ ਜੀ ਮੇਰਾ ਨਾਮ ਹੈ ਰੀਤੀ ਮਹਾਜਨ ਮੈਂ ਡਿਪਾਰਟਮੈਂਟ ਆਫ ਕੰਪਿਊਟਰ ਸਾਇੰਸ HOD ਓਕੇ ਜੀ ਤੁਸੀਂ ਪੜ੍ਹਾਈ ਵੀ ਇੱਥੋਂ ਹੀ ਕੀਤੀ ਨਹੀਂ ਸਰ ਮੇਰੀ ਪੜ੍ਹਾਈ ਗ੍ਰੈਜੂਏਸ਼ਨ ਮੇਰੀ AB ਕਾਲਜ ਦੀ ਹੈ PG ਮੇਰੀ ਪੰਜਾਬ ਯੂਨੀਵਰਸਿਟੀ ਓਕੇ ਜੀ ਓਕੇ ਤੇ ਇਸੇ ਫੀਲਡ ਦੇ ਵਿੱਚ ਹੀ ਪੜ੍ਹੇ ਤੁਸੀਂ ਹਾਂਜੀ ਓਕੇ ਜੀ ਓਕੇ ਤੁਹਾਡੇ ਕੋਈ ਸ਼ੌਂਕ ਹੌਬੀਜ਼ ਜਾਂ ਕੋਈ ਯੂਥ ਨੂੰ ਮੈਸੇਜ ਦਿਓ ਜਾਂ ਇੱਥੇ ਕੋਰਸਿਸ ਕਿਹੜੇ ਕਿਹੜੇ ਨੇ ਇਹ ਦੱਸ ਦਿਓ ਸਾਨੂੰ ਇੱਕ ਵਾਰ ਚਾਨਣਾ ਪਾ ਹਾਂਜੀ ਬਿਲਕੁਲ ਜੀ ਸਾਡੇ ਕੋਲ ਹਰ ਤਰ੍ਹਾਂ ਦਾ ਹਰ ਡਿਪਾਰਟਮੈਂਟ ਤੋਂ ਰਿਲੇਟਿਡ ਕੋਰਸ ਹੈਗਾ ਜਿਵੇਂ +2 ਤੋਂ ਬਾਅਦ ਬੱਚਾ ਸਾਡੇ ਕੋਲ ਆਉਂਦਾ ਮੰਨ ਲਓ ਉਹਦੀ ਕੋਈ ਸਪਲੀ ਹੈ ਜਾਂ ਕੁਛ ਹੈ ਤੇ ਉਹਦੇ ਵਾਸਤੇ ਅਸੀਂ ਇੱਕ DCA ਡਿਪਲੋਮਾ ਇਨ ਕੰਪਿਊਟਰ ਐਪਲੀਕੇਸ਼ਨਸ ਹੈ ਠੀਕ ਹੈ ਜੀ ਫਿਰ ਉਸ ਤੋਂ ਬਾਅਦ ਗ੍ਰੈਜੂਏਸ਼ਨ ਦੇ ਕੋਰਸਿਸ ਸ਼ੁਰੂ ਹੋ ਜਾਂਦੇ ਹੈ BA ਗ੍ਰੈਜੂਏਟ ਜਿਹਦੇ ਵਿੱਚ ਸਾਰੇ ਹੀ ਸਬਜੈਕਟ ਸ਼ਾਇਦ ਪਠਾਨਕੋਟ ਦਾ ਕੋਈ ਵੀ ਐਸਾ ਸਬਜੈਕਟ ਜਿਹੜਾ ਤੁਹਾਨੂੰ ਕਿਤੇ ਨਹੀਂ ਮਿਲੇਗਾ ਉਹ ਸਾਨੂੰ ਰਮਾ ਚੋਪੜਾ ਕਾਲਜ ਦੇ ਵਿੱਚ ਮਿਲ ਜਾਂਦਾ ਹੈ ਥੈਂਕ ਯੂ ਸੋ ਮਚ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਕੀ ਨਾਮ ਜੀ ਮੇਰਾ ਨਾਮ ਮਿਸਿਸ ਰਣਜੀਤ ਕੌਰ ਹੈ ਕੀ ਪੜਾਉਨੇ ਹੋ ਜੀ ਮੈਂ ਐਜ਼ ਅ ਇੰਗਲਿਸ਼ ਲੈਕਚਰਰ ਇੱਥੇ ਹਾਂ ਅੱਛਾ ਇੰਗਲਿਸ਼ ਅੰਗਰੇਜ਼ੀ ਵਾਲੇ ਮੈਮ ਹਾਂਜੀ ਪਰ ਮੈਂ ਅੱਜ ਪੰਜਾਬੀ ਚ ਇੱਕ ਸ਼ੇਅਰ ਸੁਣਾਉਣਾ ਚਾਹਾਂਗੀ ਜੀ ਜੀ ਪਲੀਜ਼ ਪਲੀਜ਼ ਇੱਕ ਦਿਲ ਸੀ ਤੈਨੂੰ ਦੇ ਦਿੱਤਾ ਇੱਕ ਦਿਲ ਸੀ ਤੈਨੂੰ ਦੇ ਦਿੱਤਾ ਨਿਤ ਨਿਤ ਨਹੀਂ ਦਿਲ ਵਟਾਏ ਜਾਂਦੇ ਜੋ ਵਸ ਜਾਂਦੇ ਇਸ ਦਿਲ ਅੰਦਰ ਉਹ ਯਾਰ ਦਿਲੋਂ ਨਹੀਂ ਭੁਲਾਏ ਜਾਂਦੇ ਉਹ ਯਾਰ ਦਿਲੋਂ ਨਹੀਂ ਭੁਲਾਏ ਜਾਂਦੇ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਕੀ ਸ਼ੁਭ ਨਾਮ ਜੀ ਮਿਸੀ ਰਿੰਕੀ ਬਾਲਾ ਓਕੇ ਜੀ ਮੈਮ ਤੁਸੀਂ ਕੀ ਪੜਾਉਨੇ ਹੋ ਜੀ ਪੰਜਾਬੀ ਵਿਭਾਗ ਤੋਂ ਆ ਸਰ ਮੈਂ ਪੰਜਾਬੀ ਸਰ ਮੈਂ ਤੁਹਾਡੇ ਲਈ ਅੱਜ ਕਹਿਣਾ ਚਾਹੁੰਦੀ ਆ ਅੱਜ ਕੌਣ ਪਰੋਣਾ ਆਇਆ ਨਹੀਂ ਫੁੱਲ ਖਿੜ ਗਏ ਨੇ ਸੂਹੇ ਔਰ ਦੇਖੋ ਅੱਜ ਤੁਹਾਡੇ ਆਉਣ ਨਾਲ ਪੂਰਾ ਰਮਾ ਚੋਪੜਾ ਕਾਲਜ ਬਾਗ ਵਾਂਗ ਖਿੜਿਆ ਹੋਇਆ ਹੈ ਇਹ ਹਮੇਸ਼ਾ ਹੀ ਖਿੜਿਆ ਰਹੇ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਵੀ ਤੁਸੀਂ ਇਸ ਤਰ੍ਹਾਂ ਦਾ ਕੋਈ ਮੌਕਾ ਦਿਓਗੇ ਸਾਡੇ ਬੱਚਿਆਂ ਨੂੰ ਪੱਕਾ ਮੈਂ ਆਉਂਦਾ ਜਾਂਦਾ ਰਹੂੰਗਾ ਇਦਾਂ ਹੀ ਖੁਸ਼ੀਆਂ ਬਣੀਆਂ ਰਹਿਣ ਤੁਹਾਡੇ ਚਿਹਰਿਆਂ ਦੇ ਉੱਤੇ ਸਮਾਈਲ ਬਣੀ ਰਹੇ ਤੁਹਾਡੇ ਪਰਿਵਾਰ ਤੁਹਾਡੇ ਬਜ਼ੁਰਗ ਤੁਸੀਂ ਪ੍ਰਿੰਸੀਪਲ ਮੈਮ ਟੀਚਰ ਸਰਬਾਨ ਜਿੰਨੀਆਂ ਵੀ ਬੱਚੀਆਂ ਇੱਥੇ ਖਲੋਤੀਆਂ ਨੇ ਸਾਰੇ ਖੁਸ਼ ਰਹੋ ਤੰਦਰੁਸਤ ਰਹੋ ਚੜ੍ਹਦੀ ਕਲਾ 'ਚ ਰਹੋ ਉਹ ਮੈਡਮ ਇੱਦਾਂ ਹੀ ਹਸਾਉਂਦੇ ਰਹਿਣ ਅਤੇ ਇਹ ਮੇਰਾ ਸਾਰਾ ਪਰਿਵਾਰ ਹੀ ਹੈ ਤੁਸੀਂ ਚੜ੍ਹਦੀ ਕਲਾ 'ਚ ਰਹੋ ਸਾਰੇ ਜਣੇ ਸਾਰੇ ਮੈਂ ਫਿਰ ਆਊਂਗਾ ਜੀ ਜਲਦੀ ਆਊਂਗਾ ਫਿਰ ਥੈਂਕ ਯੂ ਸੋ ਮਚ ਮੈਮ ਨਮਸਕਾਰ ਜੀ ਨਮਸਕਾਰ ਸਰ ਅਹਿਮ ਰੋਲ ਤੁਹਾਡਾ ਅੱਜ ਦੇ ਇਸ ਔਰਗਨਾਈਜ਼ ਕੀਤਾ ਤੁਸੀਂ ਸਾਡਾ ਸ਼ੂਟ ਥੈਂਕ ਯੂ ਸੋ ਮਚ ਸਭ ਤੋਂ ਪਹਿਲਾਂ ਥੈਂਕ ਯੂ ਟੂ ਯੂ ਫਾਰ ਕਮਿੰਗ ਟੂ ਦਿਸ ਕਾਲਜ ਤੁਸੀਂ ਕੀ ਪੜਾਉਂਦੇ ਹੋ ਜੀ ਇੱਥੇ ਮੈਂ HOD ਕਮਰਸ ਹੈਗਾ ਸਰ ਓਕੇ ਜੀ ਓਕੇ ਸਮਾਈਲਿੰਗ ਚਿਹਰਾ ਵਾਹ ਕੁਝ ਪਰਫਾਰਮ ਕਰੋਗੇ ਕੁਝ ਸੁਣਾਓਗੇ ਵੈਸੇ ਤੇ ਕਮਰਸ ਵਾਲੇ ਇਹਨਾਂ ਐਕਟੀਵਿਟੀਜ਼ 'ਚ ਹੁੰਦੇ ਨਹੀਂ ਇੰਨੇ ਤੁਹਾਨੂੰ ਪਤਾ ਹੀ ਹੋਏਗਾ ਹਾਂਜੀ ਪਰ ਚਲੋ ਮੈਂ 2-4 ਲਾਈਨਾਂ ਤੁਹਾਨੂੰ ਸੁਣਾਉਣਾ ਹਾਂਜੀ ਜੀ ਕਰਦਾ ਮੈਂ ਤੇਰੇ ਕੋਲ ਆਵਾਂ ਜੀ ਕਰਦਾ ਮੈਂ ਤੇਰੇ ਕੋਲ ਆਵਾਂ ਆਵਾਂ ਤੇ ਰੁਕ ਜਾਵਾਂ ਮੈਂ ਹੰਝੂ ਬਣਾ ਤੇਰੀ ਅੱਖ ਦਾ ਤੇਰੀ ਪਲਕ ਦੀ ਦਹਿਲੀਜ਼ ਤੇ ਸੁੱਕ ਜਾਵਾਂ ਤੈਨੂੰ ਮੰਜ਼ਲ ਮਿਲੇ ਤੈਨੂੰ ਮੰਜ਼ਲ ਮਿਲੇ ਤੇ ਮੈਂ ਮੁੱਕ ਜਾਵਾਂ ਚਲੋ ਜੀ ਟੀਚਰਸ ਨਾਲ ਗੱਲਬਾਤ ਕੀਤੀ ਪ੍ਰਿੰਸੀਪਲ ਮੈਮ ਨਾਲ ਗੱਲਬਾਤ ਕੀਤੀ ਬਹੁਤ ਵਧੀਆ ਸੁਨੇਹਾ ਦਿੱਤਾ ਇੱਕ ਮੈਡਮ ਨੇ ਮੇਲਾ ਲੁੱਟ ਲਿਆ ਬਹੁਤ ਵਧੀਆ ਕਾਮੇਡੀ ਕੀਤੀ ਅਤੇ ਉਹਨਾਂ ਨੇ ਆਪਣੀ ਲੈਂਗੁਏਜ ਦੇ ਵਿੱਚ ਬਹੁਤ ਸਾਨੂੰ ਬੱਚਿਆਂ ਨੂੰ ਹਸਾਇਆ ਹੁਣ ਮੌਸਮ ਵੀ ਥੋੜ੍ਹਾ ਜਿਹਾ ਮੀਂਹ ਵਾਲੇ ਪਾਸੇ ਜਾ ਰਿਹਾ ਉਸ ਤੋਂ ਪਹਿਲਾਂ ਮੀਂਹ ਆਵੇ ਮੀਂਹ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਬਹੁਤ ਹੀ ਸ਼ਾਨਦਾਰ ਗਿੱਧਾ ਇਹਨਾਂ ਬੱਚਿਆਂ ਨੇ ਜਿਹੜਾ ਤਿਆਰ ਕੀਤਾ ਸੋ ਵੈਲਕਮ ਕਰਦਾ ਮੈਂ ਸਾਰੇ ਬੱਚਿਆਂ ਨੂੰ ਆਓ ਜੀ ਗਿੱਧਾ ਟੀਮ ਕੁੜੀਆਂ ਦੇ ਵਿੱਚ ਬਹੁਤ ਜੋਸ਼ ਹੈ ਭੰਗੜੇ ਦੀ ਟੀਮ ਹੁਣ ਤੁਹਾਡੇ ਸਾਹਮਣੇ ਪਰਫਾਰਮ ਕਰੇਗੀ ਜਲਵਾ ਦਿਖਾਏਗੀ ਜ਼ੋਰਦਾਰ ਤਾੜੀਆਂ ਦੇ ਨਾਲ ਭੰਗੜੇ ਦੀ ਕੁੜੀਆਂ
क्या बात है, बहुत रौनक लगी पठानकोट के। अगले हफ्ते नवे शो के मिलेंगे, बने रहो कंटिन्यू मंडीर के नाल। सेम दिन यानी कि बुधवार सेम टाइम शाम को 8 बजे यूट्यूब पर भी तुसी देख सकते हो। शो नू प्यार करते रहो, रवनीत नू प्यार देंदे रहो, वड्डियां नू सत्कार, निक्कियां नू प्यार। तुहाडा शो सब तुहाडे करके MH1 वालों ते मेरे वालों तुहानू सारयां नू बहुत सारा सत्कार। रब राखा, मिलते हैं अगले हफ्ते। सत श्री अकाल, थैंक यू सो मच। सत श्री अकाल जी, मैं थोड़ा अपना रवनीत, थैंक यू सो मच। तुसी शो नू इन्ना प्यार करते हो, नाल दे नाल MH1 कंटिन्यू मंडीर दे इस यूट्यूब चैनल नू तुसी सबसक्राइब कर लो, नाले बैल आइकन नू जरूर प्रेस कर लो ताकि अगले शोज़ दी जिहड़ी नोटिफिकेशन हैगी है वो तुहानू मिल जाण। सत श्री अकाल जी।